एक तस्वीर खब्बे पासे वाली कोठी की दिखा दिओ, बड़ी सोहनी शानदार कोठी बनी हुई है। तो उहदे नाल दी इह तस्वीर तुसीं वेख सकदे हो कि बुरे हालातों के विच इह लोग गुजर रहे आ। कोशिश यह होंगी है कि तुहाडा जिहड़ा सहयोग आ ना कुछ उन्हां थावां ते लै के चलीए जिन्हां थावां ते लोड़ां हैगियां वा। दहशत जी का माहौल डर जहाँ बनया रहा होगा लिया हम हंडे वरते हैं, फिर डर आप ही गया हो मन चो है ना, हंडे वरते सू चेर बहुत छेवं सत्तवं आ गया, देखते रही खत्म हो गया, डर खत्म हो गया। सारा ने कुछ की पहलकदमी चंगा करने वास्ते कुछ नहीं, असं तो कुछ नहीं सुनया, असं घर रिने बनते जाते रहे। क्योंकि इस टाइम तुहाड़ियां लोड़ां पूरियां करन वास्ते संगत पहुँच रही इत्थे, ते तुसीं सानू फिर भी चाह पानी पिया रहे हो, वह भी इहो जी प्रॉब्लम जिहड़ी जूझ भी रहे हो ते नाल नाल तुसीं सौंगे। हर की करदी आ जांदी पजामे गिले करके दिखा जांदी आ कि अहीं आए आ, हुण जे करना ते आण के खुद आण के रह के कुछ करके दिखाउणा। अकाल चैनल जुड़े हो तुसी ते मैं हां तजिंदर सिंह, अज लखा सिंह दियां छन्नां पिंड गट्टा मुंडी कस्बे विच आ, जिथे कि जलंधर हल्के का ये तकरीबन लोहियां दे लागे का पिंड आए। तो इस टाइम पानी बहुत है इन्हां पिंडां दे विच, उह वी तुहानूं बाहर का भी वातावरण भी दिखा लाँगे किहो जिहा माहौल भी दिखा लाँगे। क्योंकि जे इह पासे दी गल करदे आ 5 तों 7-7 फुट अज तक पिंड दे विच पानी आ, जे आपां बन की गल करते तो बन तो परले पासे दरिया वा, तो बन टुट जाता वा जो इलाके का, तो इधरले पासे 7-7 फुट 8-8 फुट पानी जिहड़ा कि घर तक भी पानी पहुँच जाता वा। बद तो बदतर हालात बने पे हुए इन पिंड संस्थावां अपना सहयोग दे रही, तो जिथे कि काल एड वालों तुसीं सानूं तिल फुल दिंदे हो, तुहाडे सहयोग दे नाल असीं कार्ज करदे आ। चरणजीत भाजी अपनी मैडिकल सेवावां लैके बैठे हैगे, तो थोड़ी देर तक गुरप्रीत सिंह फॉगिंग की मशीन रेडी कर रहे वीर, तो वह भी थोड़ी देर तक जी है इतने फॉगिंग स्प्रे भी की जाऊगी। हमेशा जी कहने कार्ज असी ग्राउंड लैवल पर करते हैं, तुहाडा दसवंत हुंदा वा, तुहाडा सहयोग हुंदा वा, कार्ज होया कित्थे कोशिश हुंदी कि वह पिंड भी तुहानूं दिखाए जाण। असी उन्हां पिंडां दे विच विचरदे आ जदों, तो उन्हां पिंडां दे विच उन्हां लोकां नाल गलबात करदे आ जिथे कि काल चैनल लोकां दे नाल खलोता वा, गलबात करते हैं, सरकार तक सहेह पहुँचाने, नाल नाल अकाल एड वालों सेवावां दित्तियां जांदियां। गुरप्रीत सिंह इस टाइम उत्ते अपनी सेवावां च रुझे हुए आ, क्योंकि साडी सारी पूरी टीम की गल करते हैं, हर एक पासे प्रभाका एडिटिंग की लोड़ पैंदी आ, गुरप्रीत उस टेबल ते हुंदा वा, कैमरामैन की लोड़ पैंदी आ, गुरप्रीत कैमरामैन आ, ते जज मशीना चलाउण की लोड़ आ, गुरप्रीत मशीना भी चला रहा। तो पानी दे विच तकरीबन 5 तों 7-7 फुट इस वहाव दे विच दौणा पैंदा, ते मैं जिहड़ा वध तों वध हालात नूं दस्सिया कि इस इलाके दे उन्हां दे विच असी कोशिश आ कि तिल फुल जिहड़ा तुहाडे वल्लों सानूं दित्ता जांदा वा उह लै के इहनां थावां ते पहुंचीए, ते नाल इहनां लोकां नाल वी गल्लबात करिए, ते नाल नाल अपनी टीम दे नाल वी गल्लां पता करिए। गुरप्रीत फतेह सांझ करदे पहलो, वाहिगुरू जी का खालसा वाहिगुरू जी का खालसा वाहिगुरू जी की फतेह। जी मैं चाहुंदा सी कि शाम नूं इह धूआं कढ़दी होई मशीन ते असी कई वारी विखाल चुके हां, लगभग पिछले साल भी, उस तों पहलों भी, जे आपां चा इहनां पिंडां दे चक मंडाले की गल करिए जां लोहियां हल्के की गल करिए, मशीनां बहुत चलियां इत्थे। इह मशीन दी लगभग तुसीं शुरुआत करन लगे हो है ना, यदि तैयारी होने लगी है जे थोड़ी देर तक इन धुआं करना चालू करना, पहले कि चीज़ों की लोड़ पैंदी इनू फिर इन्हें अगे चलना? देखो जी घट्टो घट 15 मिनट का काम होंदा जी, पहले अजे 5-7 मिनट का कर चुके हैं, तो यह जिहड़ा पाइप होंदा इनू पहले वो अंदर होंदा, इनू बाहर कढ़ के दो पहले खोल के बाहर कढ़ना पैंदा, फिर इनू कस के इत्थे चाबियां दे नाल 14 नंबर ते 17 नंबर चाबियां तो बिना नहीं हो सकदा जी, 14 ते 17 पूरी किट हैगी है जी, यह बैग हैगा पूरा, यह बैग ज्यादा सारा समान पिया हैगा, तो उस तो बिना नहीं इन्हें चलना जी, एक भी चीज़ मिस हो गई। तो कुप्पी है बड़ी जरूरी है, जिदेज डीजल पाना, डीजल होना चाहिए। दो कहनिया की है? एक डीजल है जी, जो एक घंटा मशीन ने चलना तो तकरीबन 3.5 तों 4 लीटर डीजल लगता जी, वेद फिर उस तो बाद 1 लीटर वेद पेट्रोल लगता, तो पेट्रोल दो डीजल दोनों लगता, तो नाल है जी मच्छर मारन की दवाई। मैं भी पूछन लगा सी कि डीजल ते पेट्रोल वाले मच्छर मर जांदा? अच्छा, यह तीनों चीज़ा होनी जरूरी, नहीं तो मशीन चलनी नहीं, होर ऐसा एक पूरा प्रोसैस हैगा, एक भी चीज़ जो मिस कर जाते हैं तो वह फिर होना नहीं कम, तो स्प्रे का फायदा कोई नहीं है ना, मच्छर की दवाई है, तो आप पानी और पानी थोड़ी जी है,
सेफ्टी का भी ख्याल रखना पैंदा होगा गुरप्रीत, ये गर्म किन्नी हो जाती है? बहुत गर्म होंगी है, वो वास्ते असी मतलब बुलट का सलेंसर होंगे ना जिदा वो समझ लो वाला हिसाब आप इस करके दस्ताना भी रखी था इनू चलाने वास्ते ताकि दस्ताना पा के फिर ताई आप इनू हाथ लाइए जो गर्म हो जाती है। मास्क वगैरह ये सारे फिल्टर चाहिए है, ईवन छोटा ढक्कन तक जरूरी है क्योंकि ये ही मेजरमेंट होनी है कि तुम दवाई किन्नी पानी है। सो मशीन नू पूरा स्टार्ट करन दा प्रोसेस है, कोई ना मैं डीजल तेल पानी पूरा कर ला, उन्नी देर तुसी गेड़ा कड़ा उन्नी देर तक मैं सवां दिखा देना ना मैनू हुण दसी कि पहलो हुण शुरुआत की पाउण लगी। हुण आपां डीजल पावांगे फिर उहदे विच डीजल पाउण दी तैयारी करो, मैं नाल नाल संगत नू दसदा जाऊंगा। पहलो डीजल किन्ने लीटर दस्सिया सी पैंदा? तकरीबन 4 लीटर डीजल पैंदा जी, 1 लीटर चलदी है, 1 घंटा चलदी है। फिर 4 लीटर डीजल ते 1 लीटर पेट्रोल, मान के चलो कि 500 रुपया जो सारा रला मिला के 500 नाल दवाई वगैरह सारा खर्चा मिला लीए तो 1 घंटा जो मशीन ने चलना है तो 4 लीटर डीजल ता हो गया 400 रुपये का, वो हो गया है ना तो 100 रुपये का 1 लीटर तेल हो गया तो नाल दवाई वखरी है, तो मतलब 500-600 रुपये की 1 घंटे की कॉस्ट जाती है मशीन की। जिड़े आप 1 घंटा मशीन चलानी है तो 600 रुपया 500-600 रुपया मशीन का लगना है जी। ये वेट भी हैगा जो लैके भी आप जाने उदो भी जोर लगता, चला तजर्बा भी होना चाहिए जी? बिल्कुल तजर्बे तो बिना नहीं चलती जी, हम एदा पर है कि चला का तजर्बा इन्ना हो गया क्योंकि पंजाब फ्लड्स भी चलाई सी तो पिछले 19 के फिर सिंगू बॉर्डर भी चलाई सी, होर कई थावां ते चलाई है, दिल्ली दे विच भी कई बार चलाई है, तो तजर्बा इन्ना क हो गया कि जिन्ना जिदा कंप्यूटर चला लईदा ना जी तो उदा हुण ते भी तजुर्बा हो गया। तेरा ये दसदा कि तू एंबुलेंस भी कल 3-4 दिन तो लई फिरदा, तू दूजी गड्डी भी लई फिरदा, वो आटो भी तैनूं फड़ाता सी कल, तू कहा मैनूं आटो भी मैं लै जांदा, कोई गल नहीं वीर जी तुसीं ख्याल रखो बाकी काम दा मैं चला लैंदा। मैं तुहानूं इक चीज़ होर विखांदा, एक सैकिंड रुको। हाँ जी हाँ जी हाँ बिल्कुल आ गुर आप अगले पास चलते हैं, इहदियां तस्वीरां भी दिखा दी क्योंकि एसी इहदे च लगा नहीं आ ते सादी वैन हैगी पर एंबूलेंस हैगी तो मैं पक्खी विच रख ली हुई है क्योंकि जो रुकती है जो चलती होंगी फिर तो कोई गल नहीं होंगी, तो जो रुक जाती है तो उदो फिर पक्खी झले बिना फिर स्वाद नहीं आता, गर्मी बहुत है। तुम भी कल बैठे से पता टीशर्टा भिजिया पईया अपनिया, इन्नी ज्यादा गर्मी है। सेवा दे कार्ज करते रहो, गुरु साहब कृपा करनगे। ये तो जदों इहोजे थावां ते आउणा इहोजे भैण भरा नूं मिलणा वह भी दुख की घड़ी दे विच बैठे हैगे आ ते आपां उहनां दा दुख वंडाउण वास्ते पहुंचे इत्थे है ना। तुसीं करो अपना कार्ज, उदों तक मैं इधरले पासे वीर गुरविंदर वीर चरणजीत भी अपनियां सौं दे रहे ते पिंड दे लोक भी इत्थे कुछ कुछ आपां उहनां नाल भी गल्लां बातां जरूर करांगे। चरणजीत सिंह मैडिकल अपनी सौं दे रहे आ, गुरविंदर वीर उन्हां दी हैल्प कर रहे आ। कोशिश हुंदी कि साडे कार्ज जिहड़े कीते जांदे आ कार्ज तुहाडे तक पहुँचते करते हैं, कि कार्ज है किहड़े साधना राही कितना कितना किए जाते हैं। साढ़े साधन तुम वेख सकते हो सीमित साधन, पर कोशिश की जाती है कि पिंड तक पहुँचने की सीमित साधन राही भी। उधरले पासे हुण इधर मशीन की भी गुरप्रीत किन्ना टाइम लगू कि और 5-7 मिनट तुम बस फिर गेड़ा कट के आओ, मैं हुणे मैनू तर कर देना डीजल के नाल, उस तो बिना तुरदी नहीं। फिर पाने एक दवाई पानी फिर जो ए खाली हो जाए तो फिर सानू तार करन दी लोड़ पैंदी क्योंकि सानू बहुत पसीना मुड़का आता तो जान भी क्योंकि भारी बहुत हो जाती है, फिर डीजल पेट्रोल दे नाल भी वेट हो जाता अगे ही बड़ी भारी है तो नाल तत्ती होंदी है, फिर उस तो बाद सानू फिर खुराक चाहिए होंदी है। तुहाडी खुराक भी चाह चू आउण लगी, कोई फिक्र ना करो, तुसीं थोड़ा टाइम होर चाहिए। इधरले पासे एंबूलेंस आ, 3-4 दिन तो कोशिश सी कि दवाइया लैके असी परिवार तक पहुँचते हाँ, हर एक चीज़ की लोड़ आ जिहड़ी चीज़ की खास करके लोड़ आ। तो बाहरले पासे मैं तुहानूं एक तस्वीर होर दिखा दिंदा कि साडा नाल ही आटो हुंदा वा, जिहड़े आटो दे विच राशन किट्टां भी आ, उहदे विच आटा वा हर एक चीज़ उहदे विच भी आ, दवाइया का प्रबंध भी जिथे कीता हुंदा वा उत्थे। कोशिश हुंदी आ कि असी हाँ हर एक चीज़ का समान का प्रबंध किया हुंदा वा। असी गुरद्वारा सांझीवाल साहिब उहदे बिल्कुल सामने आ इस टाइम दे उत्ते, उस पिंड दा इह गट्टा मुंडी कासू पिंड आ ते बस्ती लखा सिंह दीआं छन्नां पैंदी है, ते इहदे विच सामने तुसीं गुरद्वारा साहिब दे पुलों दर्शन कर लो। गुरद्वारा सांझीवाल साहिब गुरद्वारा साहिब आ, उहदे उस जगह दे विच ही इह कैंप लगा। साडा इहदे पासे आटो भी खलोता ते आटो दे विच साडे वलंटियर वीर भी हुंदे आ, तकरीबन बैक साइड दे उत्ते थोड़ी देर उहनां नूं आराम करन वास्ते टाइम मिलिया ते उह आपणा रैसट कर रहे इस टाइम के उत्ते वीर। तो मैं एक बार चार्ज फेर की तस्वीर भी तुहाडे नाल सांझी करूँगा। ये कोशिश होंदी है कि जिहड़ा लोड़वंद समान जिवें कि पानी
ਨਾਲ ਨਾਲ ਕਿੱਟਾਂ ਰਾਸ਼ਨ ਕਿੱਟਾਂ ਅਤੇ ਅਗਲੇ ਪਾਸੇ ਆਟਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ ਕਿ ਜਿਹੜਾ ਲੋੜਵੰਦ ਸਮਾਨ ਹੈਗਾ ਵਾ ਤਕਰੀਬਨ ਉਹ ਸਾਰਾ ਇਹਦੇ ਵਿੱਚ ਸਾਡੇ ਕੋਲ ਹੁੰਦਾ ਵਾ। ਹੁਣ ਇਹਨਾਂ ਪਰਿਵਾਰਾਂ ਦੀ ਗਿਣਤੀ ਕੀਤੀ ਜਾਊਗੀ, ਜਿੰਨੇ ਕੁ ਪਰਿਵਾਰ ਇਹਦੇ ਪਾਸੇ ਲੋੜਵੰਦ ਹੋਣਗੇ ਉਹਨਾਂ ਪਰਿਵਾਰਾਂ ਤੱਕ ਅਸੀਂ ਪਹੁੰਚ ਕਰਾਂਗੇ ਅਤੇ ਉਹਨਾਂ ਪਰਿਵਾਰਾਂ ਨੂੰ ਇਹ ਰਾਸ਼ਨ ਕਿੱਟਾਂ ਦਿੱਤੀਆਂ ਜਾਣਗੀਆਂ। ਗੁਰਦੁਆਰਾ ਸਾਂਝੀਵਾਲ ਸਾਹਿਬ ਦੇ ਸਾਹਮਣੇ ਦੀਆਂ ਤਸਵੀਰਾਂ ਵਾ, ਤੁਸੀਂ ਤੁਹਾਡਾ ਸਹਿਯੋਗ ਹੁੰਦਾ ਵਾ ਅਤੇ ਉਸ ਸਹਿਯੋਗ ਨਾਲ ਅਸੀਂ ਹਮੇਸ਼ਾ ਕਿੰਨੇ ਕਾਰਜ ਅਤੇ ਇਸ ਸੜਕ ਦੇ ਉੱਤੋਂ ਚਾਰ ਚੁਫੇਰੇ ਦੀ ਚੰਨੀ ਨੂੰ ਮੈਂ ਕਹੂੰਗਾ ਤਸਵੀਰ ਦਿਖਾ ਦਿਓ। ਇਹ ਬਿਲਕੁਲ ਘਰਾਂ ਦੇ ਨਾਲ ਪਾਣੀ ਲੱਗਾ ਹੈਗਾ ਵਾ, ਆਹ ਜਿਹੜਾ ਪਾਣੀ ਆ ਬਿਲਕੁਲ ਘਰਾਂ ਦੇ ਨਾਲ ਆ। ਅਤੇ ਇੱਧਰਲੇ ਪਾਸੇ ਇੱਕ ਤਸਵੀਰ ਖੱਬੇ ਪਾਸੇ ਵਾਲੀ ਕੋਠੀ ਦੀ ਵੀ ਦਿਖਾ ਦਿਓ, ਬੜੀ ਸੋਹਣੀ ਸ਼ਾਨਦਾਰ ਕੋਠੀ ਬਣੀ ਹੋਈ ਆ ਅਤੇ ਉਹਦੇ ਨਾਲ ਦੀ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਬੁਰੇ ਹਾਲਾਤਾਂ ਦੇ ਵਿੱਚ ਇਹ ਲੋਕ ਗੁਜ਼ਰ ਰਹੇ ਆ। ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਹਾਡਾ ਜਿਹੜਾ ਸਹਿਯੋਗ ਆ ਨਾ ਉਹ ਕੁਛ ਨਾ ਕੁਛ ਉਹਨਾਂ ਥਾਵਾਂ 'ਤੇ ਲੈ ਕੇ ਚੱਲੀਏ ਜਿਨ੍ਹਾਂ ਥਾਵਾਂ 'ਤੇ ਲੋੜਾਂ ਹੈਗੀਆਂ ਵਾ। ਬਸਤੀ ਲੱਖਾ ਸਿੰਘ ਦੀ ਜਿਹੜਾ ਇੱਕ ਛੰਨਾ ਲੱਖਾ ਸਿੰਘ ਦੀਆਂ ਉਸ ਪਿੰਡ ਦੇ ਵਿੱਚ ਆ, ਚਾਰ ਚੁਫੇਰੇ ਪਿੰਡ ਪਾਣੀ 'ਚ ਘਿਰਿਆ, ਜਿਹੜਾ ਆਉਣ ਵਾਲਾ ਰਸਤਾ ਵੀ ਹੈ ਨਾ ਉਹਦੇ 'ਚ ਤਕਰੀਬਨ 3 ਤੋਂ 4 ਫੁੱਟ ਪਾਣੀ ਹੀ ਇਸ ਪਿੰਡ ਦੇ ਵਿੱਚ ਆ ਅਤੇ ਬਦਤਰ ਹਾਲਾਤ ਆ, ਬੁਰੇ ਹਾਲਾਤ ਘਰਾਂ ਦੇ, ਮੱਛਰ ਦਾ ਵੱਡੀਆਂ ਪ੍ਰੋਬਲਮਸ ਆ ਸਕਦੀਆਂ ਆਉਣ ਵਾਲੇ ਸਮੇਂ ਦੇ ਵਿੱਚ, ਮਹਾਂਮਾਰੀ ਫੈਲਣ ਦੇ ਵੀ ਖਤਰੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ। ਇਹ ਵੀਰ ਸਾਡੇ ਨਾਲ ਇੱਕ ਨੌਜਵਾਨ ਇਸੇ ਪਿੰਡ ਤੋਂ ਹੀ ਵੀਰ ਜੀ, ਰਮਨਪਾਲ ਸਿੰਘ, ਆਪਣੀ ਆ ਪਾਰ ਕੋਠੀ ਆ, ਜਿੱਦਾਂ ਉੱਥੇ ਕਾਫੀ ਇੰਨਾ ਇੰਨਾ ਪਾਣੀ ਹੈਗਾ ਵਾ ਤਿੰਨ ਦਰਿਆ। ਹਾਂਜੀ ਹਾਂਜੀ, ਤੁਸੀਂ ਕੀ ਕਰ ਰਹੇ ਫਿਰ? ਅਸੀਂ ਹੁਣ ਰੈਸਟ ਇੱਥੇ, ਹੁਣ ਰਾਤ ਨੂੰ ਇੱਥੇ ਰਹਿੰਦੇ ਨੇ, ਉੱਥੇ ਨਾ ਹੀ ਬੱਤੀ ਦਾ ਕੋਈ ਪ੍ਰਬੰਧ ਆ, ਨਾ ਕੋਈ ਜਾਣ ਜੂਣ ਦਾ ਹੈਗਾ। ਹਾਂਜੀ, ਘਰ ਛੱਡਣਾ ਪਿੰਡ, ਉਹ ਕਿਹੜਾ ਪੈਂਦਾ? ਇਸੇ ਪਿੰਡ 'ਚ ਅਸੀਂ ਡੇਰੇ 'ਤੇ ਹਾਂ। ਅੱਛਾ, ਡੇਰੇ 'ਤੇ ਬੰਨ ਦੇ ਪਰਲੇ ਬੰਨੇ 2-3 ਕੋਠੀਆਂ ਹੈਗੀਆਂ, ਇਹ ਆਪਣੀਆਂ ਹੀ ਆ। ਪਾਣੀ ਹੁਣ ਤੁਸੀਂ ਦੇਖੋ ਬੰਨ੍ਹ ਵੀ ਟੁੱਟ ਗਿਆ ਵਾ, ਨਾ ਹੀ ਬੱਤੀ ਦੀ ਉਹ ਲਾਈਨ ਜਿਹੜੀ ਉਹ ਵੀ ਟੁੱਟ ਟੁੱਟ ਗਈ ਆ, ਹੁਣ ਬੰਨਣ ਦਾ ਵੀ ਨਹੀਂ ਕੋਈ ਪਤਾ ਕਿ ਕਦੋਂ ਤੱਕ ਬੰਨਣ। ਪਾਣੀ ਤਾਂ ਅਜੇ ਵੀ ਯਾਰ ਇਹਨਾਂ ਪਿੰਡਾਂ 'ਚ ਨਹੀਂ, ਬੰਨ੍ਹ ਤੋਂ ਪਰਲੇ ਪਾਸੇ ਬੁਰੇ ਹਾਲਾਤ ਹੋਣਗੇ। ਚੰਨੀ ਇੱਧਰ ਦੀ ਤਸਵੀਰ ਦਿਖਾ ਦਿਓ, ਚਾਰ ਚੁਫੇਰੇ ਪਾਣੀ ਅਜੇ ਵੀ ਪਿੰਡਾਂ ਦੇ ਵਿੱਚ। ਇੱਧਰ ਤਾਂ 2 ਕੁ ਫੁੱਟ ਹੋਊਗਾ, ਉੱਧਰ ਫਿਰ ਵੀ 5-5-6-6 ਫੁੱਟ ਆ। ਹਾਂਜੀ ਸਾਡੇ ਘਰ ਤੁਹਾਨੂੰ ਮੈਂ ਦੱਸਦਾ 2 ਤੋਂ 3 ਫੁੱਟ ਹੈਗਾ ਅਜੇ, ਜਿੰਨਾ ਇੱਥੇ ਪਿੰਡ ਦੇ ਵਿੱਚ ਵਾ। ਹਾਂਜੀ ਹਾਂਜੀ, ਅਸੀਂ ਤਾਂ ਇਹੀ ਮਦਦ ਕਹਿੰਦੇ ਹਾਂ ਕਿ ਸਾਡਾ ਜਿੱਦਾਂ ਬੰਧ ਬੁੰਨ ਬਣਾਉਣ 'ਚ ਜਾਂ ਪੈਲੀਆਂ ਪੱਧਰੀਆਂ ਕਰਾਉਣ 'ਚ ਮਦਦ ਕੀਤੀ ਆ ਵਾ। ਹਾਂਜੀ, ਅਤੇ ਕੋਈ ਵੀ ਸਹਿਯੋਗ ਵੀਰ ਕਰਦਾ ਵਾ ਪਿੰਡ 'ਚ ਆਣ ਕੇ ਅਲੋਸਮੈਂਟ ਕਰਕੇ ਦੇਵੇ ਹਰ ਇੱਕ ਚੀਜ਼, ਕਿਉਂਕਿ ਕਈ ਬਾਹਰ ਦੇ ਜਾਂਦੇ ਆ, ਬਾਅਦ 'ਚ ਦੂਜੇ ਨੂੰ ਜਿਹੜਾ ਕੋਈ ਗਰੀਬ ਆ, ਕੋਈ ਅਮੀਰ ਆ, ਕੋਈ ਵੀ ਆ, ਰੋਜ਼ੀ ਰੋਟੀ ਸਾਰਿਆਂ ਦੀ ਖਰਾਬ ਹੋਈ ਆ ਅਤੇ ਸਾਰਿਆਂ ਨੂੰ ਬਰਾਬਰ ਦੀ ਦਿੱਤੀ ਜਾਵੇ। ਇਸ ਟਾਈਮ ਦੇ ਉੱਤੇ ਹੱਕ ਵੀ ਬਣਦਾ ਜਿਹੜਾ ਸਾਡਾ ਕੋਈ ਵੀਰ ਭੈਣ ਭਰਾ ਆਉਂਦਾ ਨਾ, ਉਹਦੇ ਵਾਸਤੇ ਸਾਰਿਆਂ ਵਾਸਤੇ ਸਹਿਯੋਗ ਚਾਹੀਦਾ ਹੁੰਦਾ ਵਾ। ਅਸੀਂ ਆਏ ਹਾਂ ਤੁਹਾਡੇ ਪਿੰਡ ਦੇ ਵਿੱਚ, ਕੈਂਪ ਲਾਇਆ ਅਕਾਲ ਏਡ ਵੱਲੋਂ, ਕਿਵੇਂ ਲੱਗ ਰਿਹਾ? ਦਵਾਈ ਦਾਰੂ ਦੀ ਲੋੜ ਹੈਗੀ ਆ, ਲੈ ਲਓ ਉੱਥੇ ਜਾ ਕੇ ਦਵਾਈ ਤੋਂ। ਦੇਖੋ ਹਰ ਇੱਕ ਨੂੰ, ਇੱਕ ਮਿੰਟ ਤੁਹਾਡੇ ਕੋਲ, ਮਾਤਾ ਜੀ ਕੀ ਹਾਲ? ਠੀਕ ਹੋ ਤੁਸੀਂ? ਠੀਕ ਆ, ਪਿੰਡ ਤੁਹਾਡਾ? ਹਾਂਜੀ ਹਾਂਜੀ। ਅੱਛਾ, ਕਿਵੇਂ ਹਾਲਾਤ ਆ ਪਿੰਡ ਦੇ? ਠੀਕ ਆ, ਹਾਲਾਤ ਜਿੱਦਾਂ ਦੇ ਹੈਗੇ ਠੀਕ ਆ, ਚੱਲੀ ਜਾਂਦਾ। ਫਿਰੇ ਤੁਹਾਡੇ ਪਾਣੀ? 4 ਚੁਫੇਰੇ ਪਾਣੀ ਆ। ਘਰਾਂ 'ਚ ਵੀ ਆ ਗਿਆ ਸੀ? ਆ ਗਿਆ ਸੀ, ਆ ਗਿਆ ਸੀ। ਸਾਡਾ ਘਰ ਆਹ ਹੀ ਆ, ਪਰ ਇਹ ਆਪ ਗੇਟ ਜਿਹੜਾ 2-2.5 ਫੁੱਟ ਦੋ ਗਿਆ ਅੰਦਰ, ਇੱਥੇ ਤਾਂ ਬਾਹਲਾ ਜ਼ਿਆਦਾ ਸੀ ਸਾਡਾ ਥਾਂ ਵਿੱਚ। ਕਿੰਨੀ ਕੁ ਵਾਰੀ ਤੁਸੀਂ ਥੋੜ੍ਹਾ ਇੱਧਰਲੇ ਪਾਸੇ ਆ ਜਾਓ, ਕਿੰਨੀ ਕੁ ਵਾਰੀ ਪਾਣੀ ਹੁਣ ਤੱਕ ਵੇਖ ਚੁੱਕੇ ਹੋ ਤੁਸੀਂ? ਅਸੀਂ ਤਾਂ 6-7 ਵਾਰੀ ਵੇਖ ਚੁੱਕੇ ਜਦੋਂ ਇੱਥੇ ਆਏ ਹਾਂ, ਵਿਆਹ ਹੋਇਆ ਮੇਰਾ। 7 ਹੋ ਗਿਆ ਤੁਹਾਡਾ ਵਿਆਹ ਹੋਇਆ? ਵਿਆਹ ਨੂੰ ਤਾਂ ਹੁਣ ਬਾਬਾ ਚੇਰੀ ਹੋ ਗਿਆ, ਵੱਡਾ ਕਾਕਾ ਮੇਰਾ 40-45 ਸਾਲਾਂ ਦਾ। ਇੱਦਾਂ ਹੀ ਇਹੋ ਹਾਲਾਤ ਵੇਖ ਰਹੇ ਹੋ ਤੁਸੀਂ? ਵੇਖੇ ਸੀਗੇ ਜਦੋਂ ਆਏ ਹਾਂ, ਘਰਾਂ 'ਚ ਪਾਣੀ ਵੜ ਜਾਂਦੇ ਆ ਬਸ। ਤੀਜੀ ਵਾਰ ਤਾਂ ਘਰ ਆਇਆ ਤਾਂ ਉੱਦਾਂ ਘਰਾਂ 'ਤੇ ਬਾਹਰ ਬਾਹਰ ਰਹਿੰਦੇ ਰਹੇ ਅੱਗੇ 4 ਕੁ ਵਾਰੀ, ਅਤੇ 3 ਵਾਰੀ ਵੇਖਿਆ ਵਾ ਐਨ ਅੰਦਰ ਹੀ ਪਾਣੀ ਵੜ ਜਾਂਦਾ। ਹਾਂ, ਬੰਨ 'ਤੇ ਵੀ ਇੱਕ ਵਾਰੀ ਰਹੇ ਸੀ, ਉਦੋਂ ਤਾਂ ਕੋਚੇ ਕੋਠੇ ਹੀ ਢਹਿ ਗਏ ਸੀਗੇ, ਅਤੇ ਬੰਨ 'ਤੇ ਅਸੀਂ 13-14 ਦਿਨ ਰਹੇ ਸੀ। ਬੰਦ ਹੀ ਹੋਇਆ, ਹੁਣ ਘਰੀਆਂ ਚਲੋ ਪੱਕੇ ਬਣੇ ਆ, ਮਾੜੇ ਮੋਟੇ ਅਗਲੇ ਫੇ ਹੋ ਜਾਂਦੇ, ਉੱਪਰ ਹੋ ਜਾਂਦੇ ਜਦੋਂ ਜ਼ਿਆਦਾ ਆਉਂਦਾ ਪਾਣੀ ਆ ਜਾਂਦਾ। ਛੱਤਾਂ 'ਤੇ ਰਹਿਣਾ ਪੈਂਦਾ? ਰਹਿਣਾ ਪੈਂਦਾ ਛੱਤਾਂ 'ਤੇ ਰਹੇ ਹੁਣ 4 ਦਿਨ, 4 ਦਿਨ ਛੱਤਾਂ 'ਤੇ ਰਹੇ। ਬੱਚੇ ਫਿਰ ਪਹਿਲਾਂ ਕੱਲ੍ਹ ਦਿੱਤੇ ਦਿਹਾੜੀ, ਪਤਾ ਲੱਗ ਜਾਂਦਾ ਰੌਲਾ ਪੈ ਗਿਆ ਵੀ ਹੁਣ ਬੰਨਣਾ ਪਾਣੀ ਲੱਗ ਗਿਆ ਵਾ, ਕੀ ਪਤਾ ਕਦੋਂ ਟੁੱਟ ਜਾਣਾ। ਉਦੋਂ ਫਿਰ ਬੱਚੇ ਕੱਲ੍ਹ ਦੇਈਦੇ ਆ, ਆਪ ਹੀ ਸਿਆਣੇ ਅਸੀਂ 2-4 ਰਹੇ ਹਾਂ। ਹਾਂ, 4 ਦਿਨ ਕੋਠੇ ਦੇ ਰਹੇ। ਦਹਿਸ਼ਤ ਜੀ ਦਾ ਮਾਹੌਲ, ਡਰ ਜਿਹਾ ਤਾਂ ਬਣਿਆ ਰਹਿੰਦਾ ਹੋਊਗਾ? ਆਉਂਦਾ ਹੀ ਆ, ਹੁਣ ਹੰਡੇ ਵਰਤੇ ਆ, ਫਿਰ ਡਰ ਆਪੇ ਗਿਆ ਹੋਇਆ ਮਨ 'ਚੋਂ, ਹੈ ਨਾ। ਹੰਡੇ ਵਰਤੇ ਵੀ ਸਾਨੂੰ ਚਿਰ ਬਹੁਤ, ਆਹ 6ਵਾਂ 7ਵਾਂ 'ਤੇ ਆ ਗਿਆ, ਦੇਖਦੇ ਰਹੀਦਾ। ਡਰ ਖਤਮ ਹੋ ਗਿਆ? ਡਰ ਖਤਮ ਹੋ ਗਿਆ। ਸਾਰਿਆਂ ਨੇ ਕੁਛ ਕੀਤੀ ਪਹਿਲ ਕਦਮੀ ਇਹ ਚੰਗਾ ਕਰਨ ਵਾਸਤੇ? ਕੁਛ ਨਹੀਂ, ਅਸੀਂ ਤਾਂ ਕੁਛ ਨਹੀਂ ਸੁਣਿਆ, ਅਸੀਂ ਘਰੇ ਰਹਿੰਦੇ, ਬੰਨ 'ਤੇ ਜਾਂਦੇ ਨੀਗੇ ਵੀ ਮੁੰਡੇ ਜਾਂਦੇ ਜਾਂਦੇ ਆ, ਉੱਥੇ ਪਤਾ ਨਹੀਂ ਕੋਈ ਆਉਂਦਾ ਹੋ, ਇੱਥੇ ਤਾਂ ਕੋਈ ਨਹੀਂ ਦੇਖਿਆ। ਸਰਕਾਰ ਕੀ ਕਰਦੀ ਆ? ਆ ਜਾਂਦੀ ਪੰਜਾਮੇ ਗਿੱਲੇ ਕਰਕੇ ਦਿਖਾ ਜਾਂਦੀ ਆ ਕਿ ਅਸੀਂ ਆਏ ਹਾਂ, ਹੁਣ ਜੇ ਕਰਨਾ ਤਾਂ ਆਣ ਕੇ, ਖੁਦ ਆਣ ਕੇ ਰਹਿ ਕੇ ਕੁਛ ਕਰਕੇ ਦਿਖਾਉਣ।
साहिब श्री गुरु ग्रंथ साहिब बैठे हुए साडे वास्ते भैण भरा ही जिहड़ी सहायता करदे आ सरकार कुछ नहीं करदी वेख के मुड़ चलना करदी आ टाइम पास करदी आ पंजामे भेज के दिखा दें कि अं बहुत कुछ किया वा जब बन्न ते आण के तुसीं देख सकदे सरकार दा देखो तो बाबा जी जिहड़े बन्नन दे उन्हां दा देखो पर बाबा जी दे वल बन्नन ते डे पर उधर सेवा भी इधर बहुत आउंदी आ सरकार ये कार्य जिहड़े सेवा दे आ ओह पूरे चल रहे आ ओह ते चलदे आ सेवा नूं ते पूरे पैण भरा सारे विचारे जांदे आ जांदे आ उन्हां नूं ते कोई नहीं असीं ते सुणीदा कोई नहीं दवाई वगैरह किसी चीज़ की लोड़ आ बच्चों परिवार को वो तुम लै सकते हो कोशिश करा तो पिंड जिन्हें कि जोगे सहयोग करते रहिए ठीक है माल डंगर कि पिंड अपना आज आज मेरे लागे एक मिनट माल डंगर कोई ने कढ लिया किसी ने घर ही रखे इदा ही साढ़े तो घर ही सी वाहगुरु जी की फतेह चल रही जिंदगी इस टाइम तो खड़ोती पी है बाहर चले गए पशु बाकी फिर आने पैने लियाने पैने किन्ने क परिवार दा माल डंगर इत्थे दो तो तीन घर हो गए जो दो होर आ गए हो गए पांच घर बाकी सारे जो पानी आने तो पहले कट दिते गए वापसी कर रहे हूँ है ना हाँ जी हाँ जी वापसी कर दे जद जद पानी कट गया अगे पानी एक बार सुक गया जी इस पिंड इस पिंड के किन्ने घर टोटल च पैंती आने इन्ने झगड़ बैठे हुए है सत अठ घर पिंड की पहलों गल करदा उधर घर है पैंती घर है साढ़े डेरे ते सत इधर वा तीन उधर दस घर डेरे ते इधर अंकल जी का इधर पैंती है कि डेरे वखरे आ डेरे वखरे आ हाँ जी हाँ जी पंताली तो पंजाह ला लो ता भी हो सकते ये जो पहने इस घर के कि पानी आया सी जो इधर पानी चढ़ता वा तो तुहाडे घर च कि पानी सी इत्थे मेरे जिन्ना 5 फुट पानी हाँ जी हाँ जी ਤੁਸੀਂ ਫਿਰ ਰਹਿਜ ਦਾ ਕਿੱਥੇ ਕੀਤਾ ਫਿਰ ਕਿੱਥੇ ਰਹੇ ਮੰਮੀ ਜੀ ਉੱਪਰ ਰਹਿੰਦੇ ਸੀਗੇ ਅਸੀਂ ਚਲੇ ਗਏ ਸੀ ਦੀਦੀਆਂ ਕੋਲ ਆਪਣੀ ਅੱਛਾ ਤੁਸੀਂ ਸਭ ਘਰੋਂ ਬਾਹਰ ਚਲੇ ਹਾਂਜੀ ਚਲੇ ਤੇ ਇਹ ਗੁਰਦੁਆਰਾ ਸਾਹਿਬ ਦੀ ਛੱਤ ਤੇ ਕਿ ਆਪਣਾ ਘਰ ਆ ਨਹੀਂ ਗੁਰਦੁਆਰਾ ਸਾਹਿਬ ਦੀ ਛੱਤ ਤੁਸੀਂ ਗੁਰਦੁਆਰਾ ਸਾਹਿਬ ਦੀ ਛੱਤ ਤੇ ਰਹਿਣਾ ਪਿਆ ਸਮਾਨ ਵੀ ਇੱਥੇ ਹੀ ਸਾਡਾ ਸਾਰਾ ਹਾਂਜੀ ਫਿਰ ਵਾਪਸੀ ਕਰ ਲਈ ਹੈ ਨਹੀਂ ਅਸੀਂ ਆਏ ਹਾਂ ਸਮਾਨ ਨਹੀਂ ਹਜੇ ਲਿਆਂਦਾ ਵਾਪਸ ਅੱਛਾ ਸਮਾਨ ਘਰਾਂ ਚੋਂ ਕੱਢਿਆ ਹੋਇਆ ਵਾ ਸਮਾਨ ਵੀ ਕੱਢਿਆ ਹੋਇਆ ਡੰਗਰ ਵੀ ਕੱਢੇ ਹੋਏ ਆ ਅੱਛਾ ਮਾਲ ਡੰਗਰ ਵੀ ਬਾਹਰ ਹਾਂਜੀ ਤੇ ਬੱਚੇ ਵੀ ਫਿਰ ਵਾਂਢੇ ਹੀ ਆ ਹਾਂਜੀ ਬੱਚੇ ਵੀ ਵਾਂਢੇ ਸੀਗੇ ਆ 2-3 ਦਿਨ ਹੋਏ ਅਸੀਂ ਆਏ ਵਾਪਸ ਹਾਂਜੀ तस्वीर भी रे साझी कर दौ चनी इस घर की भी क्योंकि हालात जोड़े परिवार के बने हुए परिवार भी भैन कह रही है कि असी लगातार घर तो बहर से तो भैने तूड़ी तंद भी सारा खत्म हाँ जी खत्म हो गया सारा कुछ हूँ किधर की फिर तुम वापसी वनडे तैयारियां कि जे रुकोगे पिंड होर भीर जी ठीक है सर सत श्रीकाल जी असि मेरे डॉक्टरी दुकान वा इतों मोड़ते दवाई देन आया मैं नल रहना मंडी च हालात वेख रहे हालात बहुत माड़े ने देसी रहे बहुत बुरा हाल वा हाँ जी हाँ जी कितने शॉप आ मेरी शॉप आ मोड़ते अपने इस पिंड चौंक च पैंदी आ प्रॉब्लम जा रही वैसे प्रॉब्लम यही आ चलो लाइट चल पी आ इन्ना शुक्र है थोड़ा जहा घर बह हो जाता वा प्रॉब्लम हूँ पानी पुनी आई जाता वा सारा कुछ संगत बहुत सेवा कर रही है काफ़ी आ रहे हैं उन्होंने अं देना नहीं देते जिदा कह देते तिल फुल लेके आए हैं साढ़े वालों कैंप लाया हुआ दवाइया का जो कोई भैन भरा दवाई भी लेना चाहो तो सहयोग कर रहे हो फिर भी जी चीज़ की लड़ हो तो उतो भी लै सकते हो कोई गल नहीं हाँ जी हाँ जी बिल्कुल ठीक है एक घंटा 2-3 घंटे समा कढ़ा हाँ जी ठीक है जी मैं अगले पिंड चलिया कोई नहीं होगा कोई पेशेंट भेजा कोई चक्कर नहीं 2-3 दिन तो पिंड जो असी कोई भी चीज़ की दवा दारू की लड़ हो लै सकते हो ये तस्वीर जी गट्टा मुंडी कासू दी बस्तियां वा भी 30-30 घर इधरले पासे तुसी वेख सकते हो तो बुरे हालातों के विच पिंड वाले सारे जिला ए कोठी दी मैं कहा सी तस्वीर तुसी वेख सकते हो बड़ी शानदार रहायश बनाई हुई आ ते चार छफेरे दे पाणी आ क्योंकि महामारी फैलने के खतरे भी आ इत्थे स्मैल जिहड़ी आ इक वक्खरी जी इत्थों जिहड़ी आउंदी आ क्योंकि फसलां विच इह खराब हो चुकियां वा तूड़ी तंद विच इह खराब हो चुक्या उहदे नाल आउणे समें दे विच जिहड़ा कि
कोई ना कोई प्रॉब्लम ज बंदियां नूं भी बीबियां नूं माल डंगर नूं हर एक नूं आ रही आ ते कोशिश साडे वल्लों भी कि जिहड़ा तिल फुल तुसीं सानूं दिंदे हो उहदे नाल इह कार्य जिहड़े आ इह लगातार चलदे रहण ते इह जिहड़ियां सेवावां इसे तरह जारी रहण पिंड दे वसनीक भी कुछ साडे नाल कोशिश करांगे आपां गल्लबात बाबा जी की हाल जी ठीक हो जी हांजी ठीक ठाक हांजी चढ़दी कला जी चढ़दी कित्थे करी जांदे फोन तुसीं ਇੱਥੇ ਲਾਗੇ ਬਣਾਈਆਂ ਫੋਨ ਕਿੱਥੇ ਕਰਨੇ ਆ ਓਏ ਆਹੋ ਪਾਣੀ ਦੇ ਹਾਲਾਤ ਕੀ ਲੱਗਦਾ ਹਾਂਜੀ ਪਾਣੀ ਤਾਂ ਹੁਣ ਉਤਰਦਾ ਵਾ ਹਾਂਜੀ ਅੱਛਾ ਹਾਂਜੀ ਹਾਂਜੀ ਆ ਉਤਰਦਾ ਵਾ ਹੁਣ ਰਾਹਤ ਮਿਲੀ ਕੁਛ ਲੱਗਦਾ ਹਾਂ ਕੋ ਰਾਹ ਰੂ ਖਾਲੀ ਹੋ ਜਾਣਗੇ ਛੇਤੀ ਇਹਨੇ ਨਾ ਹਾਂਜੀ ਇਸੋ ਹੀ ਪਿੰਡ ਉਦਾਂ ਇਹੋ ਪਿੰਡ ਇਹੋ ਜੱਦੀ ਲੱਖਾ ਸਿੰਘ ਦੀ ਬਸਤੀ ਜਿਹੜੀ ਆ ਹਾਂਜੀ ਹਾਂਜੀ ਚੰਨਾ ਕਹਿੰਦੇ ਆ ਚੰਨਾ ਹੀ ਕਹਿੰਦੇ ਆ ਲੱਖਾ ਸਿੰਘ ਦੇ ਅੱਛਾ ਹਾਂਜੀ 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 ਇਹਨੇ ਪਰਿਵਾਰ ਕਿੱਥੇ ਹੁਣ ਪਰਿਵਾਰ ਇੱਥੇ ਹੀ ਆ ਕੋਠਿਆਂ ਕਾਠਿਆਂ ਤੇ ਹੀ ਆ ਹਜੇ ਛੱਤਾਂ ਤੇ ਰਹਿਣਾ ਛੱਤਾਂ ਤੇ ਹੀ ਸਾਰੇ ਛੱਤਾਂ ਤੇ ਹੀ ਆ ਹਾਂਜੀ ਹਾਂਜੀ ਹੋਰ ਕੁਝ ਕਹਿਣਾ ਚਾਹੋਗੇ ਸਰਕਾਰ ਨੂੰ ਤੁਸੀਂ ਸਰਕਾਰ ਨੂੰ ਕੀ ਹਾਂਜੀ ਚਲੋ ਸਰਕਾਰ ਨੂੰ ਇਹੋ ਹੀ ਆ ਵੀ ਜੇ ਕੋਈ ਆਪਣੀ ਕੋਈ ਸਹਾਇਤਾ ਕਰੇ ਇਹੋ ਹੀ ਆ ਸਹਾਇਤਾ ਹੀ ਆ ਹੋਰ ਕੀ ਕਹਿਣਾ ਸਰਕਾਰ ਨੂੰ ਹਾਂਜੀ ਆ ਸਹਿਯੋਗ ਚਾਹੀਦਾ ਵਾ ਕੋਈ ਜਿੱਥੇ ਸਮਾਜ ਸੇਵੀ ਸੰਸਥਾਵਾਂ ਆ ਰਹੀਆਂ ਅਕਾਲ ਏਡ ਵੱਲੋਂ ਆਪਣਾ ਸਹਿਯੋਗ ਕੀਤਾ ਜਾ ਰਿਹਾ ਉੱਥੇ ਵੀਰ ਕਹਿੰਦੇ ਆ ਕਿ ਸਾਨੂੰ ਸਰਕਾਰ ਵੱਲੋਂ ਵੀ ਸਹਿਯੋਗ ਮਿਲਣਾ ਚਾਹੀਦਾ ਵਾ ਵੀਰ ਗੁਰਪ੍ਰੀਤ ਸਿੰਘ ਵੀਰ ਚਾਹ ਦੇ ਗੱਫੇ ਲੈ ਕੇ ਆਏ ਆ ਪਹਿਲੀ ਗੱਲ ਤਾਂ ਵੈਸੇ ਚੜ੍ਹਦੀ ਕਲਾ 'ਚ ਲੋਕ ਰਹਿੰਦੇ ਹਮੇਸ਼ਾ ਸਿੱਖ ਜਿੱਥੇ ਹੁੰਦਾ ਚੜ੍ਹਦੀ ਕਲਾ 'ਚ ਆ ਅਤੇ ਅਸੀਂ ਇਹ ਤਸਵੀਰ ਜੋ ਦਿਖਾਲਦੇ ਹੁੰਦੇ ਅਤੇ ਆਪ ਸੋਚਦੇ ਹੁੰਦੇ ਕਿ ਇਹ ਪੀੜਿਤ ਪਰਿਵਾਰ ਆ ਹੜ੍ਹ ਪੀੜਿਤ ਪਰਿਵਾਰ ਆ ਅਤੇ ਆਪ ਇਹ ਬੇਸ਼ੱਕ ਪੀੜਿਤ ਆ ਪਰ ਤੁਹਾਡੇ ਵਾਸਤੇ ਚਾਹ ਪਾਣੀ ਵੀ ਲੈ ਕੇ ਆਉਂਦੇ ਆ ਚਰਨਜੀਤ ਭਾਅ ਜੀ ਚਾਹ ਛੱਕ ਲਓ ਪਹਿਲਾਂ ਹੋਰ ਵੀਰ ਜੀ ਠੀਕ ਹੋ ਚੜ੍ਹਦੀ ਕਲਾ 'ਚ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਨਗਰ ਧੰਨਵਾਦ ਆ ਜੀ ਤੁਹਾਡਾ ਕਿਉਂਕਿ ਇਸ ਟਾਈਮ ਤੁਹਾਡੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਸੰਗਤ ਪਹੁੰਚ ਰਹੀ ਇੱਥੇ ਅਤੇ ਤੁਸੀਂ ਸਾਨੂੰ ਫਿਰ ਵੀ ਚਾਹ ਪਾਣੀ ਪਿਆ ਰਹੇ ਹੋ ਉਹ ਵੀ ਇਹੋ ਜਿਹੀ ਪ੍ਰੋਬਲਮ ਜਿਹੜੀ ਜੂਝ ਵੀ ਰਹੇ ਹੋ ਅਤੇ ਨਾਲ ਨਾਲ ਤੁਸੀਂ ਸਵਾਮੀ ਦੀ ਸਾਡਾ ਤਾਂ ਕੁਝ ਨਹੀਂ ਇਹ ਤਾਂ ਬਸ ਤੁਹਾਡਾ ਸੰਗਤ ਦਾ ਹੀ ਆਉਂਦਾ ਤਾਂ ਅਸੀਂ ਸੰਗਤ ਨੂੰ ਛਕਾਈ ਜਾਂਦਾ ਆ ਆਪਾਂ ਜਿੱਥੇ ਖੜੇ ਹਾਂ ਜੀ ਇਹੋ ਹੀ ਗੁਰੂ ਸਾਹਿਬ ਦਿੰਦੇ ਆ ਹੁਣ ਇਹ ਬਾਹਰ ਸਰਕਾਰ ਦੀ ਗੱਲ ਹੋਈ ਅਤੇ ਮੈਂ ਗੱਲ ਕਹੀ ਸੀ ਭੈਣੇ ਸਾਡੀ ਸਰਕਾਰ ਹੈਗੀ ਆ ਗੁਰੂ ਗ੍ਰੰਥ ਸਾਹਿਬ ਹੈ ਨਾ ਜਿੱਥੋਂ ਅਸੀਂ ਮੰਗਦੇ ਵੀ ਹਾਂ ਅਤੇ ਮਿਲਦਾ ਵੀ ਆ ਇੱਦਾਂ ਹੀ ਆ ਜੀ ਉੱਥੋਂ ਅਸੀਂ ਦੁੱਧ ਵੀ ਮੰਗਦੇ ਹਾਂ ਪੁੱਤ ਵੀ ਮੰਗਦੇ ਹਾਂ ਅਤੇ ਉੱਥੇ ਹੁਣ ਵੀ ਅਰਦਾਸਾਂ ਬੇਨਤੀਆਂ ਕਰਦੇ ਹੋਵਾਂਗੇ ਕਿ ਗੁਰੂ ਸਾਹਿਬ ਕਿਰਪਾ ਕਰਿਓ ਇਸ ਇਲਾਕੇ ਵਾਸਤੇ ਸੁੱਖ ਅਤੇ ਸ਼ਾਂਤੀ ਦੇ ਸੁਨੇਹੇ ਹੋਣ 2019 ਵਾਲਾ ਅਤੇ 2023 ਵਾਲਾ ਮੰਜ਼ਰ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੋਵੇ ਲਓ ਜੀ ਗੁਰਪ੍ਰੀਤ ਸਿੰਘ ਨੇ ਮਸ਼ੀਨ ਵੀ ਔਨ ਕਰ ਗੁਰਪ੍ਰੀਤ ਸਿੰਘ ਮਸ਼ੀਨ ਔਨ ਹੋ ਗਈ ਹਾਂ ਵਧੀਆ ਜੀ ਕਰਦੀ ਸਟਾਰਟ ਅੱਛਾ ਮੈਨੂੰ ਇਹ ਦੱਸਿਓ ਕਿ ਹੁਣ ਜਿਹੜਾ ਧੂੰਆਂ ਸਟਾਰਟ ਹੋਣਾ ਇਹਦਾ ਹੈ ਨਾ ਬਾਕੀ ਪੂਰੀ ਤਿਆਰੀ ਹੋ ਚੁੱਕੀ ਬਿਲਕੁਲ ਬਿਲਕੁਲ ਪੂਰੀ ਤਿਆਰੀ ਹੈ ਜੀ 10 ਕੁ ਮਿੰਟ ਦਾ ਟਾਈਮ 15 ਮਿੰਟ ਸਾਨੂੰ ਲੱਗ ਗਿਆ ਸੰਗਤ ਨਾਲ ਗੱਲਬਾਤ ਕਰਦਿਆਂ ਕਰਦਿਆਂ ਉਹਨੇ ਜਦ ਤੁਸੀਂ ਆਪਣੀ ਤਿਆਰੀ ਕਰ ਲਈ ਜੀ ਕਰ ਲਈ ਤੇਲ ਫੁੱਲ ਆ ਹੁਣ ਬਿਲਕੁਲ ਤੇਲ ਫੁੱਲ ਆ ਜੀ ਪੈਟਰੋਲ ਵੀ ਪੂਰਾ ਜੀ ਡੀਜ਼ਲ ਵੀ ਫੁੱਲ ਡੀਜ਼ਲ ਵੀ ਫੁੱਲ ਆ ਜੀ ਪਾਈ ਵੀ ਪਾਤੀ ਇਹਦੇ ਵਿੱਚ ਅਤੇ ਉਹਨੂੰ ਗਲੇ 'ਚ ਮਸ਼ੀਨ ਪਾ ਲੈਣੀ ਵਾਹ ਹੁਣ ਮੱਛਰ ਉੱਡਦੇ ਫਿਰਨਗੇ ਮੱਛਰ ਬਸ ਆਪਣੇ ਲੜਕੀ ਟੀਮ ਵੀ ਹੈਗੀ ਆ ਅਤੇ ਆਪ ਵੀ ਅੱਗੇ ਲਾ ਕੇ ਆਪਾਂ ਸੇਵਾਵਾਂ ਕਰਨੀਆਂ ਹੁੰਦੀਆਂ ਲੋਕਾਂ ਦੇ ਘਰਾਂ ਤੱਕ ਆਪਾਂ ਕੋਸ਼ਿਸ਼ ਕਰਾਂਗੇ ਪਹੁੰਚਦੇ 30 ਤੋਂ 35 ਘਰ ਦੱਸੇ ਗੁਰਪ੍ਰੀਤ ਸਿੰਘ ਇੱਕ ਨਹੀਂ ਮਾੜੀ ਚਲਾ ਕੇ ਦੱਸ ਦਿਓ ਨਾਲੇ ਕੈਮਰੇ ਵਿੱਚ ਕੈਦ ਹੋ ਜੇ ਇਹਦੇ ਨਾਲ ਡੀਜ਼ਲ ਔਨ ਹੋਣਾ ਜੀ ਹਾਂਜੀ ਹਾਂਜੀ ਹੁਣ ਆਪਾਂ ਡੀਜ਼ਲ ਛੱਡਾਂਗੇ ਇਹਦੇ ਤੋਂ ਲਓ ਜੀ ਫੋਗਿੰਗ ਮਸ਼ੀਨ ਔਨ ਹੋ ਚੁੱਕੀ ਆ ਬਸ ਥੋੜ੍ਹੀ ਦੇਰ ਤੱਕ ਅਸੀਂ ਕੋਈ ਨਹੀਂ ਰੱਖ ਦਿਓ ਆਪਾਂ ਚਾਹ ਛੱਕਦੇ ਹਾਂ ਜੀ ਇੱਕ ਮਿੰਟ ਦੇ ਦਿਓ ਅਤੇ ਥੋੜ੍ਹੀ ਦੇਰ ਤੱਕ ਇਹ ਜਿਹੜੀ ਮਸ਼ੀਨ ਹੈਗੀ ਆ ਪਿੰਡ ਦੇ ਵਿੱਚ ਜਿਹੜਾ ਮੱਛਰ ਮਾਰਨ ਦੀਆਂ ਸੇਵਾਵਾਂ ਆਪਣੇ ਆਰੰਭ ਕਰ ਦੂਗੀ ਅਤੇ ਚਰਨਜੀਤ ਭਾਅ ਜੀ ਨਾਲ ਆ ਸਾਡੇ ਨਾਲੇ ਕੁਛ ਬੀਬੀਆਂ ਵੀ ਨਾਲ ਗੱਲਬਾਤ ਕਰਦੇ ਬੀਬੀ ਜੀ ਸਤਿ ਸ਼੍ਰੀ ਅਕਾਲ ਜੀ ਬੱਚੇ ਪਰਿਵਾਰ ਵਾਪਸ ਕਿਉਂਕਿ ਘਰਾਂ ਤੋਂ ਕਹਿੰਦੇ ਬਾਹਰ ਚਲ ਗਿਆ ਸੀ ਵਾਪਸ ਆ ਗਏ ਚਾਰ ਚਫੇਰੀ ਪਾਣੀ ਆ ਜਿਹੜੀ ਰੇਤਾ ਤੁਹਾਡੀ ਪੈਲੀ ਜਾ ਗਈ ਆ ਤੇ ਉਹ ਰੇਤਾ ਹੁਣ ਤੁਸੀਂ ਕੱਢ ਸਕਦੇ ਹੋ ਕਿ ਨਹੀਂ ਕੱਢ ਸਕਦੇ ਬਾਬੇ ਚੁੱਕਣ ਡੇ ਬੰਨ ਲਾਉਂਦੇ ਆ ਸਾਡੇ ਖੱਤੇ ਚ ਹਾਂਜੀ ਹਾਂਜੀ ਜਿੱਥੇ ਬੰਨ ਟੁੱਟਾ ਵਾ ਉਹ ਤੁਹਾਡੀ ਪੈਲੀ ਚ ਟੁੱਟਾ ਸਾਡੀ ਪੈਲੀ ਨੁਕਸਾਨ ਹੋਇਆ ਹੋਊਗਾ ਦੋ ਵਾਰਾਂ ਟੁੱਟ ਗਿਆ ਪਿਛਲੇ 19 ਚ ਵੀ ਉੱਥੋਂ ਹੀ ਟੁੱਟਾ ਵਾ ਉਦੋਂ ਨੁਕਸਾਨ ਬਹੁਤ ਹੋਇਆ ਹੁਣ ਵੀ ਉੱਥੋਂ ਹੀ ਟੁੱਟਾ ਵਾ ਚੰਜੀਤ ਭਾਜੀ ਨਾਲ ਆ ਸਾਡੇ ਚੰਜੀਤ ਭਾਜੀ ਨਾਲੇ ਤੇ ਆਪਾਂ
थोड़ी थोड़ी चाह छक लेने वीर लैके आए हैं तो नाले दस्यो कि आप नवे पिंड च रोजाना ही पहुँचते हैं आप है ना पुराने पिंड च पहुँचती साड़ी टीम नवे पिंड च नाल पहुँचते हैं किहड़ी किहड़ी चीज़ की डिमांड ज़्यादा होंदी है ਮਾਨ ਭਾਜੀ ਜਿਸ ਤਰ੍ਹਾਂ ਆਪਾਂ ਰੂਟੀਨ ਦੇ ਵਿੱਚ ਜ਼ਿਆਦਾਤਰ ਤਾਂ ਸਕਿਨ ਦੀ ਹੈ ਪ੍ਰੋਬਲਮ ਸਾਰਿਆਂ ਨੂੰ ਇੱਕ ਹੁਣੇ ਮਾਤਾ ਆਈ ਸੀ ਅਤੇ ਉਹਦੀਆਂ ਸਾਰੀਆਂ ਬਾਹਾਂ ਹੀ ਖਰਾਬ ਹੋਈਆਂ ਪਏ ਸਾਰੇ ਬਾਹਾਂ 'ਤੇ ਨਾ ਜਿਵੇਂ ਲਾਲ ਲਾਲ ਦਾਣੇ ਜ਼ਖਮ ਹੋਏ ਪਏ ਸੀ ਅਤੇ ਸਕਿਨ ਖਰਾਬ ਹੋਈ ਪਈ ਸੀ ਉਹਨਾਂ ਨੂੰ ਫਿਰ ਆਪਾਂ ਜੋ ਸਕਿਨ ਦੀ ਦਵਾਈ ਹੈ ਜੋ ਫੰਗਸ ਦੀ ਜੋ ਫਲਿਊਕੋਨਾ ਜੋ ਆਪਾਂ ਜੋ ਹਫ਼ਤੇ ਦੇ ਗੋਲੀ ਦਿੰਦੇ ਹਾਂ ਨਾਲ ਐਂਟੀਬਾਇਓਟਿਕ ਉਹ ਦੇਦੇ ਆ ਕੋਈ ਮਾਤਾ ਦੀ ਦਵਾਈ ਕਿਸੇ ਦੀ ਸ਼ੂਗਰ ਵਾਲੀ ਚੱਲਦੀ ਹੈ ਜਾਂ ਬੀ ਪੀ ਵਾਲੀ ਚੱਲਦੀ ਹੈ ਉਹ ਦਵਾਈਆਂ ਵੀ ਆਪਾਂ ਨੂੰ ਤੁਸੀਂ ਦੇ ਸਕਦੇ ਹੋ ਆਪਣੇ ਕੋਲ ਇੱਕ ਜਿਵੇਂ ਮੈਡੀਕਲ ਸਟੋਰ ਹੁੰਦਾ ਨਾ ਉਹਦੇ ਕੋਲ ਦਵਾਈਆਂ ਹੁੰਦੀਆਂ ਆਪਣੇ ਕੋਲ ਸਾਰੀਆਂ ਮੈਡੀਕਲ ਸਟੋਰਾਂ ਕੋਲ ਦਵਾਈਆਂ ਨੇ ਜੀ ਜਿਵੇਂ ਕਈ ਆਮ ਕੈਂਪ ਲਾਉਂਦੇ ਨੇ ਦੋ ਚਾਰ ਦਵਾਈਆਂ ਰੱਖੀਆਂ ਹੁੰਦੀਆਂ ਨੇ ਉਹ ਗੋਲੀਆਂ ਪੈਕਟਾਂ ਵਾਲੀਆਂ ਪਿੰਡਾਂ 'ਚ ਰੱਖੀਆਂ ਹੁੰਦੀਆਂ ਪਰ ਆਪਣੇ ਕੋਲ ਜਿਵੇਂ ਇੱਕ ਮੈਡੀਕਲ ਸਟੋਰ ਹੈ ਨਾ ਚੱਲਦਾ ਫਿਰ ਦਾ ਮੈਡੀਕਲ ਸਟੋਰਾਂ ਕੋਲ ਸਾਰੀਆਂ ਆਪਣੇ ਕੋਲ ਦਵਾਈਆਂ ਜਿਹੜੀ ਆਪਾਂ ਨੂੰ ਮੈਡੀਕਲ ਸਟੋਰ ਵਾਲਿਆਂ ਨੂੰ ਪਤਾ ਕਿ ਕਿਹੜੀ ਕਿਹੜੀ ਚੀਜ਼ ਦੀ ਲੋੜ ਹੁੰਦੀ ਆ ਤਾਂ ਜੋ ਫਿਰ ਚਰਨਜੀਤ ਭਾਜੀ ਨਾਲ ਚੱਲਦੇ ਆ ਨਾ ਭਾਜੀ ਹੈਸੀਅਤ ਹੁੰਦੀ ਆ ਸੰਸਥਾਵਾਂ ਜਿਸ ਹਿਸਾਬ ਨਾਲ ਕਾਰਜ ਕਰਦੀਆਂ ਸਾਨੂੰ ਦਸਵੰਦ ਦਿੰਦੀ ਸੰਗਤ ਉਹ ਕਹਿੰਦੀ ਭੰਡਾਰ ਖੁੱਲ੍ਹੇ ਰੱਖਿਓ ਗੁਰਪ੍ਰੀਤ ਸਿੰਘ ਗੱਡੀਆਂ ਭਰ ਕੇ ਲੈ ਆਇਆ ਜਦੋਂ ਤੁਸੀਂ ਪਹਿਲੇ ਦਿਨ ਤੁਰੇ ਸੀ ਨਾ ਅੰਮ੍ਰਿਤਸਰ ਦੀ ਵੱਡੀ ਮਾਰਕੀਟ ਡਾਕਟਰੀ ਦੀ ਉੱਥੋਂ ਤੁਸੀਂ ਸਮਾਨ ਲੈ ਕੇ ਚੱਲ ਪਏ ਸੀ ਹੈ ਨਾ ਉਹ ਸਹਿਯੋਗ ਸੰਗਤ ਦਾ ਅਸੀਂ ਤਾਂ ਕੇਵਲ ਅਗਲੇ ਪਾਸੇ ਲੈ ਕੇ ਤੁਰ ਪੈਣਾ ਜੀ ਚੰਗੀ ਦਵਾਈ ਹੁੰਦੀ ਆ ਇੱਥੇ ਕੋਈ ਲਾਮੇ ਵਾਲੀ ਗੱਲ ਨਹੀਂ ਹੈਗੀ ਹੈ ਨਾ ਬਿਲਕੁਲ ਬਿਲਕੁਲ ਆਪਾਂ ਕੋਸ਼ਿਸ਼ ਕਰੀਏ ਕਿ ਦਵਾਈ ਵੀ ਕਹਿਣ ਨੂੰ ਵਧੀਆ ਮਿਲੇ ਜਿੱਦਾਂ ਉਹਨੂੰ ਦਵਾਈ ਦਾ ਫਰਕ ਵੀ ਪਵੇ ਕਿਉਂਕਿ ਇੱਕ ਦੋ ਦਵਾਈਆਂ ਦੇਣ ਨਾਲ ਗੋਲੀਆਂ ਦੇਣ ਨਾਲ ਛੇਤੀ ਫਰਕ ਨਹੀਂ ਪੈਂਦਾ ਕਈਆਂ ਮਾਤਾ ਨੂੰ ਦਵਾਈ ਦੇ ਬਾਹਾਂ ਇੱਕ ਮਾਤਾ ਆਈ ਸੀ ਉਹਦੀ ਬਾਂਹ ਸਾਰੀ ਖਰਾਬ ਹੋਈ ਸੀ ਸਾਰੀ ਤੇ ਜ਼ਖਮ ਹੋਏ ਸੀ ਜਿਵੇਂ ਛਾਲੇ ਛਾਲੇ ਜਿਵੇਂ ਲਾਲ ਲਾਲ ਦਾਨੇ ਨਾ ਉਹਨੇ ਮਾਤਾ ਆਈ ਸੀ ਨਾ ਜਿਹਨੇ ਸਾਰੀ ਦੋਨੇ ਬਾਹਾਂ ਖਰਾਬ ਹੋਏ ਉਹ ਬਾਹਾਂ ਬਿਲਕੁਲ ਖਰਾਬ ਸੀ ਅਤੇ ਨਾਲ ਉਹਨਾਂ ਨੂੰ ਭਾਵੇਂ ਉਹਨਾਂ ਨੂੰ ਜੋ ਦਵਾਈ ਬਣਦੀ ਸੀ ਉਹ ਵੀ ਦਿੱਤੀ ਆ ਅਤੇ ਪਾਊਡਰ ਵੀ ਦਿੱਤਾ ਵੀ ਰਾਤ ਨੂੰ ਤੁਸੀਂ ਉਹਨੂੰ ਖੁਸ਼ਕ ਪਾਊਡਰ ਬਣਾ ਪਾਊਡਰ ਆ ਉਹ ਲਾਉਣਾ ਵਾ ਅਤੇ ਨਾਲ ਇਨਫੈਕਸ਼ਨ ਹੀ ਜ਼ਿਆਦਾ ਬਹੁਤ ਉਹਨਾਂ ਦੇ ਇਨਫੈਕਸ਼ਨ ਦੀ ਦਵਾਈ ਦਿੱਤੀ ਆ ਬਾਕੀ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਸਾਰੀਆਂ ਦਵਾਈਆਂ ਕਿਸੇ ਨੂੰ ਬੁਖਾਰ ਜ਼ੁਕਾਮ ਹੈ ਗਲਾ ਖਰਾਬ ਆ ਜਾਂ ਕਿਸੇ ਦੇ ਗੋਡਿਆਂ ਦੇ ਦਰਦ ਹੈ ਕਿਸੇ ਨੂੰ ਸ਼ੂਗਰ ਹੈ ਕਿਸੇ ਨੂੰ ਬੀ ਪੀ ਆ ਉਹ ਸਾਰੇ ਕਿਸੇ ਦੇ ਆਪਣੇ ਗੁਜੂਰਿਕ ਐਸਿਡ ਵਧੇ ਜ਼ਿਆਦਾਤਰ ਮੈਂ ਵੀ ਇਹ ਕਹਿਣਾ ਚਾਹੁੰਦਾ ਕਿ ਛੋਟੇ ਡਾਕਟਰ ਸਾਹਿਬ ਵੀ ਸਾਡੇ ਨਾਲ ਆ ਕਿਉਂਕਿ ਜ਼ਿਆਦਾ ਟਾਈਮ ਤੁਹਾਡੇ ਨਾਲ ਗੁਰਵਿੰਦਰ ਸਵਾਵਾਂ ਦੇਣ ਡਿਆ ਬੇਸ਼ੱਕ ਡਿਗਰੀ ਨਹੀਂ ਹੋਊਗੀ ਮੈਂ ਹਿਸਾਬ ਅੱਡਾ ਸੰਗਤ ਨੂੰ ਪਤਾ ਤੁਸੀਂ ਪੱਤੇ ਪੁੱਤੇ ਕੱਟ ਕੇ ਦਿੰਦੇ ਹੋ ਬਿਲਕੁਲ ਜੀ ਬਿਲਕੁਲ ਡਾਕਟਰੀ ਦਾ ਪਤਾ ਲੱਗ ਗਿਆ ਹੋਊਗਾ ਤੁਹਾਨੂੰ ਬਿਲਕੁਲ ਕੋਈ ਵੀ ਮੈਡੀਸਨ ਪੁੱਛਣ ਹਾਂਜੀ ਹਾਂ ਦੱਸ ਸਕਦੇ ਹਾਂ ਕੈਂਪ ਅਸੀਂ ਲਾ ਸਕਦੇ ਹਾਂ ਡਾਕਟਰ ਨਾਲ ਹੋਣਗੇ ਉਦਾਂ ਪਰ ਕੈਂਪ ਅਸੀਂ ਲਾ ਸਕਦੇ ਬਿਲਕੁਲ ਜੀ ਬਿਲਕੁਲ ਕਿਵੇਂ ਆ ਸੰਗਤ ਜਦੋਂ ਮੰਗਦੀ ਆ ਤੁਹਾਨੂੰ ਪਤਾ ਲੱਗ ਜਾਂਦਾ ਹੋਊਗਾ ਕਿਹੜੀ ਚੀਜ਼ ਮੰਗੀ ਆ ਤਾਂ ਫਿਰ ਤੂੰ ਆਪ ਹੀ ਕੱਟ ਕੇ ਦੇ ਹਾਂਜੀ ਹਾਂਜੀ ਉਹ ਮੈਡੀਸਨ ਐਕਚੁਅਲੀ ਬੇਸਿਕ ਮੈਡੀਸਨ ਤੇ ਜਿਹੜੀਆਂ ਹੁੰਦੀਆਂ ਉਹ ਆਪਾਂ ਦੇ ਸਕਦੇ ਹਾਂ ਹਾਂਜੀ ਜ਼ਿਆਦਾ ਸਕਿਨ ਦੀਆਂ ਸਕਿਨ ਐਲਰਜੀਸ ਦੀ ਇੱਥੇ ਜਿੱਦਾਂ ਹੁਣ ਹਾੜਾਂ ਦੇ ਕਰਕੇ ਪਾਣੀ ਦੇ ਕਰਕੇ ਸਕਿਨ ਐਲਰਜੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਡੀ ਹੈ ਜਿੱਦਾਂ ਵੀਰ ਜੀ ਦੱਸਿਆ ਜੀ ਮਾਤਾ ਜੀ ਸੀ ਉਹ ਸਾਰੀਆਂ ਉਹਨਾਂ ਦੀਆਂ ਬਾਹਾਂ ਦੇ ਦਾਣੇ ਦਾਣੇ ਹੋਏ ਸੀ ਲਾਲ ਹੋਈ ਪਈ ਸੀ ਬਾਂਹ ਇੱਕ ਬੱਚਾ ਸੀ ਉਹਦੇ ਪੈਰ ਸਾਰੇ ਖਰਾਬ ਹੋਏ ਪਏ ਸੀ ਪੈਰ ਜ਼ਖਮ ਹੋਏ ਪਏ ਲੱਗਦਾ ਹੋਵੇ ਆਪਾਂ ਦੋ ਚਾਰ ਦਿਨ 'ਚ ਇਹਨਾਂ ਲੋਕਾਂ ਨੂੰ ਸਹਿਯੋਗ ਦੇ ਸਕੀਏ ਕੋਈ ਐਮਰਜੈਂਸੀ ਉਹ ਤੋਂ ਵੀ ਦੇ ਨਾਲ ਨਾਲ ਚਾਹ ਛਕੋ ਤੁਸੀਂ ਚਾਹ ਵੀ ਲਓ ਜਿੱਦਾਂ ਹੁਣ ਸਾਰੇ ਬੰਨੇ ਪਾਣੀ ਆ ਅਤੇ ਆਮ ਕਰਕੇ ਆਪਾਂ ਲੋਕ ਕੁਛ ਪ੍ਰੋਬਲਮਸ ਹੁੰਦੀਆਂ ਜਿਹੜੀਆਂ ਆਪਾਂ ਲੋਕਲ ਡਾਕਟਰ ਜਾਂ ਲੋਕਲ ਇੱਥੇ ਫਾਰਮੈਸੀ ਤੋਂ ਵੀ ਦਵਾਈਆਂ ਨਹੀਂ ਮਿਲਦੀਆਂ ਉਹਨਾਂ ਲਈ ਉਹਨਾਂ ਨੂੰ ਸ਼ਹਿਰਾਂ 'ਚ ਜਾਣਾ ਪੈਂਦਾ ਹੈ ਨਾ ਅਤੇ ਉਹ ਵੀ ਅਸਮਰੱਥ ਨੇ ਜਾਣ ਲਈ ਜਿੱਦਾਂ ਕੋਲ ਹੈਗੀ ਹੁਣ ਹਰ ਦਵਾਈ ਇਹ ਕਹਿ ਸਕਦੇ ਜੀ ਹਾਂਜੀ ਹਾਂਜੀ ਬਿਲਕੁਲ ਚੱਲਦਾ ਸਾਡਾ ਮੈਡੀਕਲ ਸਟੋਰ ਹੈ ਤੁਸੀਂ ਦੇ ਸਕਦੇ ਹੋ ਇੰਨੇ ਕਦੇ ਕਿਸੇ ਛੋਟੇ ਮੈਡੀਕਲ ਸਟੋਰ ਕੋਲ ਇੰਨੀ ਦਵਾਈ ਨਹੀਂ ਹੁੰਦੀ ਜਿੰਨੀ ਕੁ ਆਪਣੇ ਕੋਲ ਆਪਾਂ ਫਿਰ ਵੀ ਆਪਣੇ ਕੋਲ ਤਾਂ ਸਟੋਕ ਕਾਫੀ ਆ ਆਪਾਂ ਜਿੰਨੀ ਕੁ ਹੁੰਦੀ ਲੈ ਕੇ ਆਪਾਂ ਉਹ ਵੇਲੀ ਜਿੰਨੀ ਕੁ ਹੁੰਦੀ ਆਪਾਂ ਉੱਥੋਂ ਲੈ ਆਈਦੀ ਸਵੇਰੇ ਅਤੇ ਉਹ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਅਤੇ ਸੰਗਤ ਬਹੁਤ ਜ਼ਿਆਦਾ ਮਿਲ ਜਾਂਦੀ ਆ ਕਈ ਛੋਟੇ ਪਿੰਡ ਮਿਲਦੇ ਆ ਸਾਨੂੰ ਫਿਰ ਉਸ ਹਿਸਾਬ ਨਾਲ ਚੱਲਣਾ ਪੈਂਦਾ ਸਾਨੂੰ ਹੁਣ ਮਤਲਬ ਦੋ ਚਾਰ ਪਿੰਡ ਦੇ ਵਿੱਚ ਜਾਣਾ ਅਤੇ ਦੋ ਚਾਰ ਪਿੰਡ ਦੇ ਵਿੱਚ 1000-1500 ਜੇ ਮੈਂਬਰ ਤੁਹਾਡੇ ਕੋਲ ਆ ਜਾਊਗਾ ਤਾਂ ਫਿਰ 1000-1500-2000 ਭੁਗਤਣਾ ਚਾਹੀਦਾ ਇਸ ਹਿਸਾਬ ਨਾਲ ਲੈ ਕੇ ਚੱਲਦੇ ਹਾਂ ਬਿਲਕੁਲ ਜੇ ਆਪਾਂ ਪਰਸੋਂ ਦੀ ਗੱਲ ਕਰਦੇ ਪਰਸੋਂ ਤੋਂ 150-200 ਜਿਹੜੇ ਆਪਣੇ ਕੋਲ ਵੀਰ ਆਏ ਸੀ ਜਿਹੜੇ ਦਵਾਈ ਦੀ ਸੇਵਾ ਲੈ ਕੇ ਕੱਲ੍ਹ ਵੀ 150-200 ਦੇ ਲੱਗੇ ਸੀ ਅੱਜ ਵੀ ਮੇਰੇ 100 ਦੇ ਲੱਗੇ ਅੱਜ ਵੀ ਆਪਾਂ ਇਸ ਪਿੰਡ ਦੇ ਵਿੱਚ ਹਾਂ ਪਰ ਪਿੰਡ ਪਾਣੀ ਦੇ ਵਿੱਚ ਸਾਰਾ ਕਿਰਿਆ ਆਪਾਂ ਦੇਖਿਆ ਪਾਣੀ ਬਹੁਤ ਸੀ ਜਦੋਂ ਪਿੰਡ ਦੇ ਵਿੱਚ ਆਏ ਸੀ ਅਤੇ ਇਸ ਪਿੰਡ ਦੇ ਵਿੱਚ ਮੈਂ ਕੋਈ ਮੈਡੀਕਲ ਸਟੋਰ ਆਪਣਾ ਕੈਂਪ ਲਾ ਨਹੀਂ ਸਿਆ ਆਉਣ ਲੱਗਿਆ ਇੱਥੇ ਆਉਣ ਲੱਗਿਆ ਵੀ ਦਿੱਕਤ ਹੋਈ ਸੀ ਵੀ ਆਪਾਂ ਪਾਣੀ ਦੇ ਵਿੱਚ ਮੁਸ਼ਕਿਲ ਸੀ ਆਉਣਾ ਅੰਦਰ ਨੂੰ ਅਤੇ ਉਹ ਫਿਰ ਉਹ ਵੱਡੀ ਟਰਾਲੀ ਕਰਕੇ ਉਹ ਸਾਨੂੰ ਅੰਦਰ ਆਉਣਾ ਪਿਆ ਕਿਉਂਕਿ ਗੱਡੀਆਂ ਨੇ ਗੱਡੀ ਤਾਂ ਪਹਿਲਾਂ ਰਿਕਸ਼ਾ ਲੈ ਲਿਆ ਸੀ ਇਸ ਕਰਕੇ ਪਾਣੀ ਵੇਖ ਲਈਏ ਪੱਧਰ ਕਿੰਨਾ ਕੁ ਪਾਣੀ ਦਾ ਅਸੀਂ ਰਿਕਸ਼ੇ 'ਤੇ ਆਏ ਸੀ ਅਤੇ ਪਾਣੀ ਦਾ ਪੱਧਰ ਵੇਖਣ ਵਾਸਤੇ ਚੱਲ ਗੱਡੀਆਂ ਦਾ ਲੰਘਣਾ ਔਖਾ ਹੋ ਜਾਂਦਾ ਪਾਣੀ ਹਜੇ ਵੀ 2-2 ਫੁੱਟ ਸੜਕ ਦੇ ਉੱਤੇ ਹੈ ਅਤੇ 2-2 ਫੁੱਟ ਸੜਕ ਦੇ ਉੱਤੇ ਮਤਲਬ ਕਿ ਪੈਲੀਆਂ ਦੇ ਵਿੱਚ ਹੋਰ ਡੂੰਘਾ ਹੋਏਗਾ ਪਾਣੀ ਚਾਹ ਛਕੋ ਜੀ ਪਹਿਲਾਂ ਤਾਂ ਮੈਂ ਸੰਗਤ ਨੂੰ ਦੱਸਦਾ ਕਿ ਮੈਂ ਮਜ਼ਾਕ ਤੌਰ 'ਤੇ ਜ਼ਰੂਰ ਡਾਕਟਰ ਛੋਟੇ ਡਾਕਟਰ ਕਿਹਾ ਵਾ ਗੁਰਵਿੰਦਰ ਸਿੰਘ ਕੋਈ ਡਾਕਟਰ
ਚਲੋ ਜੇ ਆਪਾਂ ਕੰਮ ਦੇ ਮਾਹਰ ਆ ਪਰ ਤੁਹਾਡੇ ਨਾਲ ਪੂਰਾ ਹਾਂ ਜਿਹੜਾ ਪੜਾ ਬੰਦਾ ਪੜ੍ਹਿਆ ਲਿਖਿਆ ਉਹਨੂੰ ਸਾਰਾ ਪਤਾ ਹੁੰਦਾ ਉਹਨਾਂ ਵੀ ਸਾਲ ਦਾ ਦਵਾਈ ਦਾ ਕਿਹੜੀ ਸਾਲ ਦਾ ਉੱਠਦਾ ਨੇ ਅਤੇ ਅੱਜ ਸੰਗਦੀ ਆ ਸਾਡਾ ਸੁਣ ਲੈ ਅਸੀਂ ਜਾਣਾ ਬਾਬਾ ਜੀ ਬਣ ਬਾਬਾ ਜੀ ਇੱਥੇ ਆਓ ਤੁਸੀਂ ਲਓ ਬਾਬਾ ਜੀ ਅਸੀਂ ਦਵਾਈ ਜਾਂਦੀ ਕਿ ਅੱਗੇ ਦਿਨ ਜਾ ਕੇ ਪੰਜਾਂ ਕੁ ਦਿਨਾਂ ਦੀ ਉਹ ਸਾਡੀ ਰਾਤ ਦੀ ਗਈ ਮੁੱਕਦੇ ਆ ਸਾਡੇ ਤੋਂ ਜਾ ਨਹੀਂ ਗਿਆ ਅਸੀਂ ਉੱਥੇ ਰਗੜੇ ਦੀ ਸੇਵਾ ਕਰਨ ਡੇ ਹਾਂ ਖਸਖਸ ਰਗੜ ਕੇ ਛਕਾਉਣ ਡੇ ਹਾਂ ਜਿੱਥੇ ਮਨ ਬਾਈ ਦਾ ਚਲੀਏ ਉੱਥੇ ਫਿਰ ਰਗੜੇ ਲੱਗ ਗਏ ਹਾਂ ਰਗੜੇ ਲੱਗ ਗਏ ਚਲੋ ਤੁਸੀਂ ਵੀ ਅਤੇ ਤੁਹਾਨੂੰ ਵੀ ਛਕਾਈਏ ਅਤੇ ਸਾਡਾ ਆਪਣੇ ਉੱਥੇ ਕੈਂਪ ਲੈ ਕੇ ਵੈਸੇ ਤੁਸੀਂ ਨਹੀਂ ਨਹੀਂ ਕੈਂਪ ਨਹੀਂ ਅਸੀਂ ਸਾਡਾ ਤਾਂ ਪਿੰਡ ਹੀ ਆ ਕਿੰਨੇ ਕੁ ਮੈਂਬਰ ਹੈ ਜਿਨ੍ਹਾਂ ਨੂੰ ਦਵਾਈ ਦੀ ਲੋੜ ਆ ਉੱਥੇ ਤਾਂ ਬਹੁਤ ਦੂਜਾ ਚੱਲਣ ਡਿਆ ਕੰਮ ਉੱਥੇ ਸੇਵਾ ਵਾਲਿਆਂ ਦਾ ਯਾਰ ਆਪਾਂ ਉੱਥੇ ਦੇ ਲੈਣੇ ਜਿੰਨੇ ਆਪਾਂ ਸੇਵਾ ਜਲਦੀ ਸੇਵਾ ਆਪਾਂ ਉੱਥੇ ਸੇਵਾ ਕਰ ਰਹੇ ਨੇ ਦਵਾਈਆਂ ਦੀ ਸੇਵਾ ਕਰੂੰਗੇ ਸੇਵਾ ਜੀ ਬਾਬਾ ਜੀ ਜੇ ਉੱਥੇ ਵੀ ਸਹਿਯੋਗ ਦੀ ਅੱਛਾ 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 ਉੱਥੇ ਅਸੀਂ ਉਹ ਸੰਗਤ ਨੂੰ ਤਾਂ ਲੋੜ ਹੈ ਨਾ ਉਹਨਾਂ ਨੇ 24 ਘੰਟੇ ਪਾਣੀ ਦੇ ਵਿੱਚ ਰਹਿਣਾ ਤੇ ਪਾਣੀ ਦੇ ਵਿੱਚ ਵੈਸੇ ਤੁਹਾਨੂੰ ਪਤਾ ਸਕਿਨ ਖਰਾਬ ਹੁੰਦੀ ਹੈ ਬਿਮਾਰੀਆਂ ਨੇ ਬਹੁਤ ਕਹਿੰਦੇ ਆ ਕਿ ਉੱਥੇ ਨਿਹੰਗ ਸਿੰਘ ਫੌਜਾਂ ਰਗੜੇ ਲਾ ਰਹੀਆਂ ਤੇ ਰਗੜੇ ਲੱਗ ਰਹੇ ਆ ਖਾਸ ਖਾਸ ਦੇ ਰਗੜੇ ਆ ਤੇ ਗੁਰੂ ਸਾਹਿਬ ਕਿਰਪਾ ਕਰੇ ਠੰਡੀਆਂ ਸ਼ਰਦਾਈਆਂ ਸਾਕ ਕੇ ਤੇ ਕਰੋ ਸੇਵਾ ਕਰਨ ਆਏ ਹਾਂ ਅੱਛਾ ਅੱਛਾ ਇਹ ਇਕੱਠੇ ਕਰਕੇ ਇਹਦੇ ਰਾਸਤ ਕੱਲ ਦੀ ਵੀ ਹੋਰ ਲਿਆਈਏ ਦੋ ਦਿਨ ਜੇ ਹੋਰ ਚਲਾਈਏ ਦੋ ਦਿਨਾਂ ਮਨ ਵੱਜ ਜਾਣਾ ਅੱਛਾ ਅੱਛਾ ਇਹ ਕਰਕੇ ਇਹਨੇ ਸਾਡਾ ਇਹ ਨਾ ਇੱਕ ਦਾ ਹੋਰ ਭਰ ਗਈ ਆ ਅੱਛਾ ਅੱਛਾ ਇਹਦੀ ਮੈਂ ਪਰਸੋਂ ਅੱਜ ਪੰਜ ਕੁ ਦਿਨ ਹੋ ਗਏ ਉਹਨਾਂ ਲਿਆਇਆ 250 ਰੁਪਏ ਦਵਾ ਉਹ ਰਾਤ ਦੀ ਗਈ ਮੁੱਕ ਦੇ ਅੱਜ ਰੇਹਾ ਪੈ ਗਿਆ ਇਹ ਦੰਦ ਆ ਨਾਲ ਦੰਦਾਂ ਦੇ ਨਾ ਪੋਲ ਪੈ ਗਿਆ ਦੰਦਾਂ ਦੇ ਜਾੜਾਂ ਦੇ ਇੱਥੇ ਸੋਈ ਬਣ ਗਈ ਉਹ ਦਰਦ ਬਹੁਤ ਹੋਣ ਡਈ ਮੈਨੂੰ ਦੱਸਿਆ ਕਿ ਮੁੰਡੇ ਨੇ ਵੀ ਇੱਥੇ ਆਏ ਆ ਡਾਕਟਰ ਆਪਣੇ ਗੁਰਦੁਆਰੇ ਦੇ ਉੱਥੇ ਜਾ ਅੱਛਾ ਅੱਛਾ ਨਹੀਂ ਨਹੀਂ ਕੋਈ ਨਹੀਂ ਆਪਾਂ ਤੁਹਾਨੂੰ ਦੇ ਦੇਣੇ ਜੇ ਉੱਥੇ ਵੀ ਕਿਸੇ ਨੂੰ ਲੋੜ ਹੈ ਆਪਾਂ ਉੱਥੇ ਵੀ ਜਾ ਜੇ ਤੁਸੀਂ ਉੱਥੇ ਲਿਜਾਣੇ ਚਾਹੁੰਦੇ ਹੋ ਆਪਾਂ ਨਹੀਂ ਨਹੀਂ ਅਸੀਂ ਤਾਂ ਦੂਜਾ ਅਸੀਂ ਤਾਂ ਆਪਦੇ ਲੈਣ ਆਏ ਉੱਥੇ ਤੁਹਾਨੂੰ ਦੱਸਿਆ ਵੀ ਕੰਮ ਚੱਲਦਾ ਕੋਈ ਗੱਲ ਨਹੀਂ ਕੋਈ ਉੱਥੇ ਸੇਵਾ ਕਰਦੇ ਲੋਕ ਤੁਹਾਨੂੰ ਦਿੰਦੇ ਆਪਾਂ ਦਵਾਈ ਦੀ ਤਾਂ ਇੱਥੇ ਘਰਾਂ ਦੇ ਵਿੱਚ ਹੀ ਜ਼ਰੂਰਤ ਆ ਇਲਾਕਾ ਕਿਹੜਾ ਆਪਣਾ ਜੀ ਇਹੋ ਹੀ ਪਿੰਡ ਸਾਡਾ ਇਹੋ ਹੀ ਪਿੰਡ ਭਾਅ ਜੀ ਕਿੰਨੀ ਕੁ ਵਾਰੀ ਪਾਣੀ ਵੇਖ ਚੁੱਕੇ ਹੁਣ ਤੱਕ ਅਸੀਂ ਪਾਣੀ ਸਾਡੇ ਪਹਿਲੋਂ ਜਦੋਂ ਅਸੀਂ ਛੋਟੇ ਹੈ ਨਾ ਉਦੋਂ ਦਾ ਕੋਈ 40-45 ਸਾਲ ਸਾਡਾ ਆਏ ਸਾਲ ਪਾਣੀ ਆਉਂਦਾ ਰਿਹਾ ਆਏ ਸਾਲ ਸਾਡੀ ਫਸਲ ਮਰ ਜਾਂਦੀ ਰਹੀ ਆ ਅਤੇ ਕਣਕ ਹੁੰਦੀ ਰਹੀ ਇਕੱਲੀ ਅਤੇ ਦੂਜੀ ਜਿਹੜੀ ਸੋਹਣੀ ਫਸਲ ਹੈਗੀ ਉਹ ਮਰ ਜਾਂਦੀ ਰਹੀ 40-45 ਸਾਲਾਂ ਤੋਂ ਮਗਰੋਂ 6-7 ਵਾਰਾਂ ਪਾਣੀ ਆ ਚੁੱਕਾ 6-7 ਵਾਰਾਂ ਅਤੇ ਹੁਣ ਤਾਂ 3 ਸਾਲੀ ਆ ਗਿਆ 2019 'ਚ ਪਾਣੀ ਆਇਆ ਸੀ 2000 ਆ ਗਿਆ 3 ਸਾਲੀ 6-7 ਵਾਰਾਂ ਹੁਣ ਆ ਗਿਆ ਪਹਿਲਾਂ 40-45 ਸਾਲ ਸਾਡੀ ਫਸਲ ਲਗਾਤਾਰ ਮਰਦੀ ਰਹੀ ਹੈ ਮੁਆਵਜ਼ਾ ਮਿਲ ਜਾਂਦਾ ਮੁਆਵਜ਼ਾ ਪਿਛਲੀ ਵਾਰ ਮਿਲਿਆ ਕਿੱਲੇ ਦਾ 10-10 ਹਜ਼ਾਰ ਅਤੇ ਉਹਨੂੰ ਠੀਕ ਹੈ 10 ਹਜ਼ਾਰ ਤੁਹਾਨੂੰ ਲੱਗਦਾ 10 ਹਜ਼ਾਰ 10 ਦੋ ਉੱਤੇ ਖਰਚਾ ਆ ਗਿਆ ਕਿੰਨਾ ਚਾਹੀਦਾ ਹੁੰਦਾ ਤੇ ਵੈਸੇ ਜੇ ਹੁਣ 40-50 ਹਜ਼ਾਰ ਰੁਪਈਏ ਦਾ 60 ਹਜ਼ਾਰ ਦਾ ਝੋਨਾ ਮਰ ਗਿਆ ਜ਼ਿਮੀਂਦਾਰ ਦਾ ਬੋਰ ਵੀ ਖਰਾਬ ਹੋ ਗਏ ਸ਼ਟਾਟਰ ਵੀ ਮੋਟਰਾਂ ਵੀ ਸਾਰਾ ਕੁਝ ਖਰਾਬ ਹੋ ਗਿਆ ਪਾਣੀ ਪੈ ਗਿਆ ਤੂੜੀ ਪੱਠਾ ਵੀ ਰੁੜ ਗਿਆ ਵੱਡਾ ਨੁਕਸਾਨ ਹੋ ਗਿਆ ਅਤੇ ਜੇ ਹੁਣ ਸਾਨੂੰ 50-50 ਹਜ਼ਾਰ ਰੁਪਈਆ 5 ਕਿੱਲਿਆਂ ਤੱਕ ਦੇ ਵੀ ਦੇਣਗੇ ਤਾਂ 50 ਰੁਪਈਆਂ ਦਾ ਸਾਡੇ ਜਿਹੜੇ ਅਸੀਂ ਦੁਕਾਨਾਂ ਦਾ ਸੌਦਾ ਲੈ ਖਾਧਾ ਉਹ ਨਹੀਂ ਲੈਣੇ ਅਤੇ ਅਸੀਂ ਗਾਂਹ ਕਣਕ ਦੇਣ ਬੀਜਣੀ ਜੇ 5 ਕਿੱਲਿਆਂ ਦਾ ਭਗਵੰਤ ਮਾਨ ਸਾਹਿਬ ਨੂੰ ਕੁਛ ਕਹਿਣਾ ਚਾਹੋਗੇ ਸਰਕਾਰ ਹੈ ਇਸ ਟਾਈਮ ਉਹਨਾਂ ਕਹਿਣ ਨੂੰ ਤਾਂ ਅਸੀਂ ਤਾਂ ਕਹਿੰਦੇ ਹਾਂ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਅਸੀਂ ਤੁਹਾਡੇ ਕਰਜ਼ੇ ਹੀ ਮਾਫ਼ ਕਰ ਦੇਵਾਂਗੇ ਸਾਨੂੰ ਕੱਖ ਉਹਨਾਂ ਦੇ ਸਾਡੇ ਕਰਜ਼ੇ ਮਾਫ਼ ਕਰ ਦੇਣ ਅਸੀਂ ਕੁਛ ਵੀ ਮੰਗਦੇ ਸਾਡੇ ਕਰਜ਼ੇ ਜਿਹੜੇ ਉੱਤੇ ਚੜੇ ਆ ਉਹ ਮਾਫ਼ ਕਰ ਦੇਣ ਨਹੀਂ ਤਾਂ ਸਾਨੂੰ ਕੁਛ ਨਾ ਕੁਛ ਤਾਂ ਦੇਣ ਅੱਧ ਵੀ ਅੱਧ ਤਾਂ ਫਸਲ ਤਾਂ ਦੇਣ ਨਾ ਸਾਰੇ ਨਹੀਂ ਦੇ ਸਕਦੇ ਅੱਧ ਵੀ ਅੱਧ ਨਾਮ ਕੀ ਜੇ ਚਰਨ ਸਿੰਘ ਨਾਮ ਬਾਬਾ ਜੀ ਚਰਨ ਸਿੰਘ ਸਾਡੇ ਨਾਲ ਆ ਅਤੇ ਇਸੇ ਪਿੰਡ ਦੇ ਵਸਨੀਕ ਆ ਜਿਹੜੇ ਪਿੰਡ ਦੇ ਵਿੱਚ ਲੱਖਾ ਸਿੰਘ ਦੀਆਂ ਛੰਨਾ ਉਸ ਪਿੰਡ ਦੇ ਵਿੱਚ ਆ ਗੱਟਾ ਮੁੰਡੀ ਕਸ ਉਹਦੇ ਵਿੱਚ ਆ ਲੱਖਾ ਸਿੰਘ ਦੀਆਂ ਛੰਨਾ ਇਲਾਕਾ ਪੈਂਦਾ ਵਾ ਅਤੇ ਬਜ਼ੁਰਗ ਕਹਿੰਦੇ ਕਿ ਪਹਿਲੀ ਗੱਲ ਤਾਂ ਸਰਕਾਰ ਨੂੰ ਚਾਹੀਦਾ ਕਿ 40-50 ਹਜ਼ਾਰ ਰੁਪਈਆ ਸਾਨੂੰ ਦੇਣ ਕਿਉਂਕਿ ਸਾਡੀ ਭਰਪਾਈ ਤਾਂ ਹੁੰਦੀ ਆ ਅਤੇ ਉੱਦਾਂ ਵੀ ਕਹਿੰਦੇ ਕਿ ਸਰਕਾਰਾਂ ਐਲਾਨ ਜ਼ਰੂਰ ਕਰ ਦਿੰਦੀਆਂ ਵਾ ਕਿ ਕਰਜ਼ਾ ਮਾਫ਼ੀ ਹੋ ਗਈ ਆ ਪਰ ਅਜੇ ਤੱਕ ਕਰਜ਼ਾ ਮਾਫ਼ੀ ਹੋਈ ਨਹੀਂ ਗੀ ਕਰਜ਼ਾ ਮਾਫ਼ੀ ਵੀ ਹੋਣੀ ਚਾਹੀਦੀ ਆ ਅਤੇ ਜੇ ਸਰਕਾਰ ਸਾਨੂੰ ਕਰਜ਼ਾ ਮਾਫ਼ੀ ਕਰ ਦਿੰਦੀ ਹੈ ਤਾਂ ਇਹਦੇ ਨਾਲ ਵੀ ਸਾਨੂੰ ਇੱਕ ਵੱਡੀ ਰਾਹਤ ਮਿਲ ਸਕਦੀ ਆ ਬਾਬਾ ਜੀ ਗੁਰੂ ਸਾਹਿਬ ਕਿਰਪਾ ਕਰਨ ਜੀ ਆਉਣ ਸਮੇਂ 'ਚ ਇਹੋ ਸਾਡੀ ਤਾਂ ਅਰਦਾਸ ਬੇਨਤੀ ਕਿ ਇਹ ਨੌਬਤ ਇਹੋ ਜਿਹੀ ਆਵੇ ਹੀ ਨਾ ਅਤੇ ਸਾਨੂੰ ਕੋਈ ਚੀਜ਼ ਲੈਣ ਦੀ ਲੋੜ ਹੀ ਨਾ ਪਵੇ ਸਰਕਾਰਾਂ ਤੋਂ ਮਿਹਨਤ ਕਰੀਏ ਹੱਡ ਭਨਵੀਂ ਹੈ ਨਾ ਅਤੇ ਸਾਰਾ ਕੁਝ ਸਾਨੂੰ ਮਿਲੇ ਬਜ਼ੁਰਗਾਂ ਦੇ ਪ੍ਰੋਬਲਮ ਵੀ ਹੈਗੀ ਹੱਥ 'ਤੇ ਅਤੇ ਅਕਾਲ ਏਡ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਪਿੰਡਾਂ ਜਾ ਕੇ ਆਪਣੀਆਂ ਸੇਵਾਵਾਂ ਦਿੱਤੀਆਂ ਜਾਣ ਜਿੱਥੇ ਕਿ ਅਕਾਲ ਚੈਨਲ ਮਾਧਿਅਮ ਇੱਕ ਸਾਧਨ ਬਣਿਆ ਹੋਇਆ ਵਾ ਲੋਕਾਂ ਦੀ ਆਵਾਜ਼ ਬਣਿਆ ਹੋਇਆ ਅਤੇ ਨਾਲ ਨਾਲ ਸਾਡੀ ਇਹੋ ਕੋਸ਼ਿਸ਼ ਆ ਕਿ ਲੋਕਾਂ ਤੱਕ ਪਹੁੰਚੀਏ ਅਤੇ ਉਹਨਾਂ ਦੀਆਂ ਆਵਾਜ਼ ਜਿਹੜੀ ਤੁਹਾਡੇ ਤੱਕ ਪਹੁੰਚਾਈ ਅਤੇ ਨਾਲ ਨਾਲ ਜਿਹੜੇ ਸੇਵਾਵਾਂ ਜਾਰੀ ਰਹਿਣ ਹੁਣ ਅਸੀਂ ਇੱਕ ਛੱਤ ਦੇ ਉੱਤੇ ਹਾਂ ਅਤੇ ਛੱਤ ਤੋਂ ਤੁਹਾਨੂੰ 4 ਚਫੇਰੇ ਦੀ ਤਸਵੀਰ ਇੱਕ ਦਿਖਾਲਦੇ ਨੇ ਇਧਰਲੇ ਪਾਸੇ 4 ਚਫੇਰੇ ਪਾਣੀ ਹੀ ਪਾਣੀ ਹੈ ਇਸ ਪਿੰਡ ਦੇ ਬਸਤੀ ਲੱਖਾ ਸਿੰਘ ਦੀਆਂ ਛੰਨਾਂ ਜਿਹੜੀਆਂ ਵਾ ਉਹਦੇ 4 ਚਫੇਰੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਵਾ ਇਸ ਟਾਈਮ ਦੇ ਉੱਤੇ ਅਤੇ
ਸਾਡੀਆਂ ਸੇਵਾਵਾਂ ਕੋਸ਼ਿਸ਼ ਇਹ ਹੁੰਦੀ ਆ ਕਿ ਜਿਹੜੇ ਪਿੰਡ ਜਾਈਏ ਜਿੱਥੇ ਆਵਾਜ਼ ਬਣੇ ਲੋਕਾਂ ਦੀ ਉੱਥੇ ਨਾਲ ਨਾਲ ਉਹ ਸੇਵਾਵਾਂ ਵੀ ਕੀਤੀਆਂ ਜਾਣ ਜਿੱਥੇ ਜਿੱਥੇ ਅਸੀਂ ਜਾਂਦੇ ਹਾਂ ਅਕਾਲ ਏਡ ਵੱਲੋਂ ਜੋ ਸੰਗਤ ਸਹਿਯੋਗ ਕਰਦੀ ਆ ਉਹਦੇ ਨਾਲ ਰਾਹਤ ਕਾਰਜ ਖਾਸ ਕਰਕੇ ਜਿਹੜੀਆਂ ਸੇਵਾਵਾਂ ਵਾ ਉਹ ਵੀ ਦਿੱਤੀਆਂ ਜਾਣ। ਗੁਰਪ੍ਰੀਤ ਸਿੰਘ ਵੀਰ ਆ ਸਾਡੇ ਨਾਲ, ਚਰਨਜੀਤ ਭਾਜੀ ਆ, ਦਾਸ ਸਾਰੇ ਵੀਰ ਜਿਹੜੇ ਹੈਗੇ ਆ। ਇਸ ਟਾਈਮ ਸੇਵਾਵਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਕਿ ਇਹਦੇਲੇ ਪਾਸੇ ਫੋਗਿੰਗ ਮਸ਼ੀਨ ਵੀ ਸਟਾਰਟ ਹੋ ਚੁੱਕੀ ਆ। ਅੰਦਰ ਚਰਨਜੀਤ ਭਾਜੀ ਆਪਣੀਆਂ ਸੇਵਾਵਾਂ ਦੇ ਰਿਹਾ, ਮੈਡੀਕਲ ਸੇਵਾਵਾਂ। ਫੋਗਿੰਗ ਮਸ਼ੀਨ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਅਤੇ ਹੁਣ ਇਸੇ ਤਰ੍ਹਾਂ ਪਿੰਡ ਦੇ ਵਾਲੇ ਪਾਸੇ ਨੂੰ ਬਾਅਦ ਚਾਲੇ ਪਾ ਦਿੱਤੇ ਜਾਣਗੇ। ਅਤੇ ਥੋੜ੍ਹੀ ਕੁ ਦੇਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਪਿੰਡ ਦਾ ਜਿਹੜਾ ਕਿ ਚਾਰ ਚੁਫੇਰੇ ਘਰਾਂ ਤੱਕ ਇਹ ਫੋਗਿੰਗ ਮਸ਼ੀਨ ਦੇ ਰਾਹੀਂ ਹੋ ਸਕੇ। ਅਤੇ ਇਸ ਟਾਈਮ ਤੁਸੀਂ ਵੇਖ ਸਕਦੇ ਹੋ ਗੁਰਪ੍ਰੀਤ ਪੂਰੀ ਤਿਆਰੀ ਦੇ ਵਿੱਚ ਆ। ਪਿਛਲੇ ਪਾਸੇ ਸਾਡਾ ਮੈਡੀਕਲ ਕੈਂਪ ਚੱਲ ਰਿਹਾ ਵਾ, ਭਾਜੀ ਚਰਨਜੀਤ ਸਿੰਘ ਜੀ ਆਪਣੀਆਂ ਮੈਡੀਕਲ ਸੇਵਾਵਾਂ ਦੇ ਰਹੇ ਆ। ਅਤੇ ਕੋਸ਼ਿਸ਼ ਕਰਾਂਗੇ ਬਾਹਰ ਦੀਆਂ ਤਸਵੀਰਾਂ ਵੀ ਨਾਲ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਈਏ। ਅਤੇ ਨਾਲ ਨਾਲ ਜਿਹੜੀਆਂ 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 ਥਾਵਾਂ 'ਤੇ ਜਾਂਦੇ ਆ, ਕੋਸ਼ਿਸ਼ ਸਾਡੀ ਇਹ ਹੁੰਦੀ ਆ ਕਿ ਉਹ ਕਾਰਜ ਵੀ ਦਿਖਾਲੇ ਜਾਣ, ਸੰਗਤ ਸਾਨੂੰ ਸਹਿਯੋਗ ਕਰਦੀ ਆ, ਸੰਗਤ ਦਾ ਸਹਿਯੋਗ ਆਏ। ਭਾਵੇਂ ਉਹ ਫੋਗਿੰਗ ਮਸ਼ੀਨ ਚਲਾ ਦਈਏ, ਭਾਵੇਂ ਮੈਡੀਕਲ ਸੇਵਾਵਾਂ ਚਲਾ ਦਈਏ, ਭਾਵੇਂ ਗੱਡੀਆਂ 'ਤੇ ਰਾਸ਼ਨ ਹੋਵੇ ਅਤੇ ਜਾਂ ਚੌਕਰ ਦੀਆਂ ਸੇਵਾਵਾਂ ਹੋਣ, ਫੀਡ ਦੀਆਂ ਸੇਵਾਵਾਂ ਹੋਣ, ਸਾਰੀਆਂ ਸੇਵਾਵਾਂ ਸੰਗਤ ਦੇ ਸਹਿਯੋਗ ਦੇ ਨਾਲ ਹੋਣੀਆਂ ਵਾ। ਤੁਸੀਂ ਆਪਣਾ ਸਹਿਯੋਗ ਇਸੇ ਤਰ੍ਹਾਂ ਜਾਰੀ ਰੱਖਿਓ ਤਾਂ ਕਿ ਇਹ ਮੈਡੀਕਲ ਸੇਵਾਵਾਂ ਹੋਣ, ਇਹ ਸਪਰੇਅ ਦੀਆਂ ਸੇਵਾਵਾਂ ਹੋਣ, ਇਸ ਇਲਾਕੇ ਦੇ ਵਿੱਚ ਫੀਡ, ਚੌਕਰ, ਹਰੇ ਚਾਰੇ, ਸੁੱਕੇ ਚਾਰੇ ਦੀ ਗੱਲ ਹੋਵੇ, ਤੁਹਾਡੇ ਸਹਿਯੋਗ ਦੇ ਨਾਲ ਹੀ ਚੱਲਣਾ ਵਾ। ਆਪਣਾ ਸਹਿਯੋਗ ਇਸੇ ਤਰ੍ਹਾਂ ਅਕਾਲ ਚੈਨਲ ਨੂੰ ਦਿੰਦੇ ਰਹੋ ਤਾਂ ਕਿ ਅਸੀਂ ਇਹ ਕਾਰਜ ਕਰਦੇ ਰਹੀਏ।